वाहिगुरु जी का खालसा, वाहिगुरु जी की फतेह। पंजाबी ऑडियो बुक यूट्यूब चैनल सुन रहे सारे श्रोतियों मेरे सतंत्र कौर वालों प्यार भरी सत श्री अकाल। अज असी तूफाना का शाह सवार शहीद करतार सिंह सराभा किताब का अगला भाग पढ़न जा रहे हैं। पन्ना नंबर 171। संसार जंग छिड़ पई। बाबा भकना 21 जुलाई को अमरीका तो चले सन। उस तो 4 दिन बाद ही 25 जुलाई को जर्मनी ने सर्बिया उत्ते हमला कर दिता। भावें बरतानिया ते रूस ने जंग विच शामिल होने का रस्मी ऐलान नहीं किया सी, पर राजसी घटनावां उत्ते तिखी नज़र रखने वाले जानकार समझ गए सन कि अमली तौर पर संसार जंग आरंभ हो गई सी। बरतानिया वालों रस्मी ऐलान करना ही बाकी सी। 26 जुलाई को लॉस एंजल्स के नज़दीक ऑक्सनार्ड नामी कस्बे विच गदर पार्टी वालों बुलाई सभा को संबोधित करदियां आगुआं ने जंग छिड़न का ऐलान कर दिता सी अते पार्टी वर्करां नू तुरंत गदर लई कमर कसे कर लैण दा सद्दा दे दिता सी। गदर पार्टी दे आगुआं ने संसार जंग छिड़ जाण उपरंत पैदा हुई नवीं हालत उत्ते विचारां करन लई पार्टी दे सारे आगुआं अते अहम वर्करां दी जुगंतर आश्रम विच हंगामी मीटिंग सद लई सी। इस मीटिंग विच अमरीका अते कनेडा दे तकरीबन सारे अहम आगू अते मोहरी वर्कर शामिल होए। अस्टोरिया तो भाई केसर सिंह ठठगढ़, सेंट जाहन तो पंडित काशी राम मलौड़ी, वाना तो भाई उधम सिंह कसेल, भाई ईशर सिंह मरहाणा, पोर्टलैंड तो भाई रुलिया सिंह सराभा अते होर, कैलीफोर्निया तो भाई भगवान सिंह मौलवी बरकतुला, पंडित रामचंद्र पिशौरिया, भाई ज्वाला सिंह ठठिया, संत विसाखा सिंह ददेहर, भाई संतोख सिंह, भाई हजारा सिंह ददेहर, भाई करम सिंह चीमा, भाई रूल सिंह चूड़चक तो इलावा दर्जना ही होर इनकलाबी इस मीटिंग विच शामिल होए। कनेडा तो भाई बलवंत सिंह, बाबू हरनाम सिंह कारी सारी अते भाई शेर सिंह वेई पुई अते कुछ होर देशभगत पहुँचे। मीटिंग विच हालात दे सारे पक्खां बारे गंभीर सलाहां अते विचारां होईयां। इस गल बारे लगभग सारे आगू एकमत सन कि भारत अंदर बरतानवी हकूमत के खिलाफ बगावत जथेबंद करने लई पार्टी ने अपने आप नू जथेबंधक अते सैनिक पक्ष तो समर्थ बनाउण लई तैयारियां दी जिहड़ी रूपरेखा बनाई सी उस उत्ते अजे बहुत थोड़ा अमल ही हो सकिया सी। पार्टी बनाउण वक्त यह अनुमान लाया गया सी कि संसार जंग छिड़न विच 5-6 साल जरूर लगनगे अते इस तरह पार्टी नू जथेबंधक अते सैनिक तैयारियां करन लई चोखा वक्त मिल जाएगा, पर होया ए कि पार्टी बनन तो 1 साल बाद ही संसार जंग छिड़ पई। इसलिए मीटिंग अंदर विचारण वाला प्रमुख सवाल ए सी कि इन्नी घट तैयारी नाल भारत अंदर बरतानवी राज विरुद्ध जंग छेड़नी उचित होवेगी। पूरी तैयारी किते बिना ही एड्डी वड्डी अते ताकतवर धिर नाल हथियारबंद टक्कर लैनी कि राजसी अते सैनिक दृष्टि तो बजगाणापन नहीं होवेगा। हालत बारे यह नामुखी जायजा पार्टी नू बरतानवी हकूमत विरुद्ध हथियारबंद बगावत करन दा मार के बाज कदम उठाउण तो वरजदा सी, पर दूजे पासे गदर पार्टी दा बनणू ही इस ख्याल नाल बन्निया गया सी कि जदों यूरप विच जंग छिड़ पैण मौके बरतानिया नू अपनी सारी जंगी ताकत यूरप अंदर युद्ध दे मोर्चियां उत्ते झोकणी पै जावेगी तां उस वेले भारत अंदर बस्तीवादी राज नू उलटाउणा मुकाबलतन सौखा हो जाएगा। इस करके हुण जदों इह आस ज्यौंदी जागदी हकीकत बन गई सी तां इस साजगार हालत दा फायदा उठाउण दी कोशिश क्यों ना कीती जावे। जुगंतर आश्रम विच जुड़ बैठे गदर पार्टी दे इनकलाबी आगू कई दिनां तक इन्हां दो विरोधी विचारां उत्ते गहर गंभीर हो के चिंतन करदे रहे। भाई भगवान सिंह जिहड़े उस मीटिंग विच हाजिर सन ने अपनी स्वै जीवनी विच गदर पार्टी दे आगुआं नूं दरपेश दुविधा इंज दर्शाई है। साडा ख्याल सी कि लड़ाई वास्ते यूरप विच हालात तां बन रहे हन, पर सानू 1920 तक लड़ाई लगन दी उम्मीद सी, पर यह गल चल पई 1914 विच। 6 साल का जिहड़ा असी अपने आप नूं तैयार करन दा अते अपने प्लान बनाउण दा मौका लभदे सी
ਉਹ ਸਾਡੇ ਹੱਥੋਂ ਗੁੰਮ ਹੋ ਗਿਆ। ਜਿਹੜੀ ਗਦਰ ਪਾਰਟੀ ਸੀ ਇਹ ਜੂਨ 1913 ਵਿੱਚ ਬਣੀ ਸੀ। ਜਿਹੜਾ ਪਹਿਲਾ ਪਰਚਾ ਗਦਰ ਦਾ ਉਰਦੂ ਵਿੱਚ ਨਿਕਲਿਆ ਉਹ 1 ਨਵੰਬਰ 1913 ਨੂੰ ਨਿਕਲਿਆ। 9 ਮਹੀਨੇ ਬਾਅਦ ਹੀ ਦੁਨੀਆ ਦੀ ਜੰਗ ਸ਼ੁਰੂ ਹੋ ਗਈ। ਸੋਚੋ 9 ਮਹੀਨਿਆਂ ਵਿੱਚ ਕੀ ਵੱਡੀਆਂ ਕਰਾਮਾਤਾਂ ਹੋ ਸਕਦੀਆਂ ਸਨ, ਕਿਵੇਂ ਲੋਕਾਂ ਨੂੰ ਜੋਸ਼ ਦਿੱਤਾ ਜਾ ਸਕਦਾ ਸੀ, ਕਿਸ ਤਰ੍ਹਾਂ ਇਹਨਾਂ ਨੂੰ ਭਰਤੀ ਕੀਤਾ ਜਾ ਸਕਦਾ ਸੀ, ਕਿਸ ਤਰ੍ਹਾਂ ਇਹਨਾਂ ਦੇ ਕੰਮ ਛੁੜਾ ਕੇ ਮੁਲਕ ਦੀ ਆਜ਼ਾਦੀ ਲਈ ਲੜਨ ਮਰਨ ਵਾਸਤੇ ਭੇਜਿਆ ਜਾ ਸਕਦਾ ਸੀ। ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਸਵਾਲ ਸਾਡੇ ਸਾਹਮਣੇ ਇਹ ਸੀ ਕਿ ਅਸੀਂ ਅਜੇ ਤਿਆਰ ਨਹੀਂ ਸਾਂ। ਸਾਡੇ ਕੋਲ ਕੋਈ ਹਥਿਆਰ ਨਹੀਂ, ਕੋਈ ਤਾਕਤ ਨਹੀਂ, ਕੋਈ ਪੈਸਾ ਨਹੀਂ, ਸੈਨਿਕ ਵਿੱਦਿਆ ਨਹੀਂ। ਕੁਝ ਕਰੀਏ ਜਾਂ ਨਾ ਕਰੀਏ, ਮੁਲਕ ਵਿੱਚ ਕੁਝ ਨਹੀਂ ਹੋਣਾ। ਬੜੇ ਭਾਰੀ ਧੜੇ ਬਣੇ ਹੋਏ ਹਨ। ਸਵਾਲ ਸਾਹਮਣੇ ਆਇਆ ਕਿ ਜੋਸ਼ ਦੇ ਕੇ ਆਪਣੇ ਆਦਮੀ ਬਾਹਰੋਂ ਮੁਲਕ ਵਿੱਚ ਭੇਜੀਏ, ਇਹ ਫੜੇ ਜਾਣ, ਇਹ ਮਾਰੇ ਜਾਣ, ਜੇਲ੍ਹਾਂ ਹੋਣ, ਫਾਂਸੀਆਂ ਹੋਣ, ਸਭ ਕੁਝ ਹੋਵੇ, ਕੀ ਅਸੀਂ ਇਹ ਰਿਸਕ ਲਈਏ ਜਾਂ ਨਾ ਲਈਏ? ਇਹ ਸਾਡੇ ਸਾਹਮਣੇ ਇੱਕ ਅਹਿਮ ਸਵਾਲ ਸੀ। ਦੂਜੇ ਪਾਸੇ ਗਦਰੀ ਆਗੂਆਂ ਨੂੰ ਇਹ ਗੱਲ ਵੀ ਸਪਸ਼ਟ ਸੀ ਕਿ ਜੇ ਅਸੀਂ ਲੜਾਈ ਦੇ ਮੌਕੇ ਤੋਂ ਲਾਭ ਨਹੀਂ ਉਠਾਉਂਦੇ ਤਾਂ ਫਿਰ ਸਾਨੂੰ ਬੜੀ ਮੁਸ਼ਕਿਲ ਨਾਲ 50 ਸਾਲ ਬਾਅਦ ਮੌਕਾ ਮਿਲੇਗਾ। ਇਸ ਤਰ੍ਹਾਂ ਸਾਰੇ ਪੱਖਾਂ ਉੱਤੇ ਵਿਚਾਰਾਂ ਕਰਨ ਤੋਂ ਬਾਅਦ ਪਾਰਟੀ ਦੇ ਆਗੂਆਂ ਨੇ ਅਖੀਰ ਵਿੱਚ ਇਹ ਫੈਸਲਾ ਕੀਤਾ ਕਿ ਇਹ ਅੱਛਾ ਹੋਵੇਗਾ ਕਿ ਗਦਰ ਸ਼ੁਰੂ ਕਰੀਏ। ਸਾਡੇ ਆਦਮੀ ਜ਼ਰੂਰ ਮਾਰੇ ਜਾਣਗੇ, ਜੇਲ੍ਹਾਂ ਵਿੱਚ ਜਾਣਗੇ, ਤਕਲੀਫਾਂ ਹੋਣਗੀਆਂ, ਪਰ ਚੁੱਪ ਰਹਿ ਜਾਣ ਨਾਲੋਂ ਕੁਝ ਕਰਕੇ ਹਾਰ ਜਾਣਾ ਚੰਗਾ ਹੈ। ਇਤਿਹਾਸ ਵਿੱਚ ਹਾਰ ਵੀ ਕੰਮ ਆਵੇਗੀ। ਪਾਰਟੀ ਨੂੰ ਆਸ ਦੀ ਇੱਕੋ ਹੀ ਕਿਰਨ ਦਿਖਾਈ ਦਿੱਤੀ ਸੀ, ਉਹ ਇਹ ਕਿ ਜੇਕਰ ਫੌਜ ਅੰਦਰਲੇ ਭਾਰਤੀ ਫੌਜੀਆਂ ਨੂੰ ਸਾਮਰਾਜੀ ਜੰਗ ਵਿੱਚ ਅਜਾਈ ਜਾਨਾਂ ਗੁਆਉਣ ਨਾਲੋਂ ਦੇਸ਼ ਦੀ ਆਜ਼ਾਦੀ ਲਈ ਜਾਨਾਂ ਕੁਰਬਾਨ ਕਰਨ ਵਾਸਤੇ ਪ੍ਰੇਰਿਤ ਕੀਤਾ ਜਾਵੇ ਤਾਂ ਭਾਰਤ ਅੰਦਰ ਬਰਤਾਨਵੀ ਸਰਕਾਰ ਦਾ ਤਖ਼ਤਾ ਪਲਟਣ ਦੀ ਸੰਭਾਵਨਾ ਹਕੀਕਤ ਵਿੱਚ ਬਦਲ ਜਾ ਸਕਦੀ ਹੈ। ਭਾਈ ਭਗਵਾਨ ਸਿੰਘ ਨੇ ਇਸ ਵਿਚਾਰ ਦੀ ਪੁਸ਼ਟੀ ਕਰਦਿਆਂ ਲਿਖਿਆ ਹੈ, ਸਾਨੂੰ ਜ਼ਿਆਦਾ ਆਸ ਹੀ ਫੌਜੀ ਭਾਈਆਂ ਉੱਤੇ। ਅਸਾਂ ਨੇ ਸੋਚਿਆ ਫੌਜਾਂ ਵਿੱਚ ਅਸੀਂ ਕੁਝ ਨਾ ਕੁਝ ਕਰ ਸਕਦੇ ਹਾਂ। ਇਸ ਉਮੀਦ ਨਾਲ ਮੀਟਿੰਗ ਵਿੱਚ ਭਾਰੀ ਬਹੁਸਹਿਮਤੀ ਨਾਲ ਫੈਸਲਾ ਹੋਇਆ ਕਿ ਅਮਰੀਕਾ ਵਿੱਚ ਬੈਠੇ ਪਲੈਨ ਬਣਾਈ ਜਾਣ ਦਾ ਕੋਈ ਫਾਇਦਾ ਨਹੀਂ, ਹਿੰਦੁਸਤਾਨ ਵਿੱਚ ਜਾ ਕੇ ਅੰਗਰੇਜ਼ਾਂ ਨੂੰ ਹਥਿਆਰਬੰਦ ਲੜਾਈ ਦੇ ਜ਼ੋਰ ਦੇਸ਼ ਵਿੱਚੋਂ ਕੱਢ ਕੇ ਬਾਹਰ ਮਾਰਨ ਲਈ ਤੁਰ ਪੈਣਾ ਚਾਹੀਦਾ ਹੈ। ਦੇਸ਼ ਵਿੱਚ ਜਾ ਕੇ ਫੌਜਾਂ ਵਿੱਚ ਵੜ ਜਾਓ, ਪਿੰਡਾਂ ਵਿੱਚ ਘੁੰਮ ਕੇ ਲੋਕਾਂ ਨੂੰ ਨਾਲ ਲਵੋ, ਜੋ ਕਰਨਾ ਹੈ ਦੇਸ਼ ਵਿੱਚ ਜਾ ਕੇ ਕਰੋ। ਇਹ ਵਿਚਾਰ ਪਾਸ ਕਰਕੇ ਪਾਰਟੀ ਨੇ ਅੰਗਰੇਜ਼ੀ ਰਾਜ ਵਿਰੁੱਧ ਐਲਾਨੇ ਜੰਗ ਕਰਨ ਦਾ ਫੈਸਲਾ ਕੀਤਾ, ਜੋ 5 ਮਾਰਚ 1914 ਦੇ ਗਦਰ ਅਖਬਾਰ ਵਿੱਚ ਛਾਪ ਦਿੱਤਾ ਗਿਆ। ਭਾਈ ਸ਼ੇਰ ਸਿੰਘ ਵੇਈਪੂਈ ਦੇ ਵਿਚਾਰ ਇਸ ਫੈਸਲੇ ਦੇ ਉਲਟ ਸਨ। ਉਸਦਾ ਮਤ ਸੀ ਕਿ ਇੰਨੀ ਘੱਟ ਤਿਆਰੀ ਨਾਲ ਜਦੋਂ ਦੇਸ਼ ਅੰਦਰ ਜਨਤਾ ਅਜੇ ਤਕਰੀਬਨ ਸੁੱਤੀ ਪਈ ਸੀ, ਗਦਰ ਦੀ ਕੋਸ਼ਿਸ਼ ਕਰਨਾ ਨੁਕਸਾਨਦੇਹ ਹੋਵੇਗਾ। ਉਸ ਨੇ ਮੀਟਿੰਗ ਅੰਦਰ ਆਪਣੇ ਵਿਚਾਰ ਖੁੱਲ੍ਹ ਕੇ ਪ੍ਰਗਟ ਕੀਤੇ ਅਤੇ ਪਾਰਟੀ ਨੂੰ ਅਜਿਹਾ ਗਲਤ ਫੈਸਲਾ ਲੈਣ ਤੋਂ ਵਰਜਨ ਦਾ ਪੁਰਜ਼ੋਰ ਯਤਨ ਕੀਤਾ, ਪਰੰਤੂ ਮੀਟਿੰਗ ਅੰਦਰ ਭਾਰੂ ਰਾਏ ਇਸ ਦੇ ਉਲਟ ਸੀ। ਇਸ ਕਰਕੇ ਜਦ ਭਾਈ ਸ਼ੇਰ ਸਿੰਘ ਦਾ ਕੋਈ ਜ਼ੋਰ ਨਾ ਚੱਲਿਆ ਤਾਂ ਉਸ ਨੇ ਅਣਮੰਨੇ ਚਿੱਤ ਨਾਲ ਭਾਰੂ ਰਾਏ ਨਾਲ ਸਹਿਮਤੀ ਪ੍ਰਗਟਾ ਦਿੱਤੀ ਅਤੇ ਹੋਰਨਾਂ ਸੰਗ ਉਹ ਵੀ ਖੁਸ਼ੀ ਖੁਸ਼ੀ ਦੇਸ਼ ਨੂੰ ਰਵਾਨਾ ਹੋ ਗਿਆ ਸੀ। ਅਜਿਹੀ ਸਥਿਤੀ ਵਿੱਚ ਹੋਰ ਕੋਈ ਪਾਰਟੀ ਹੁੰਦੀ ਤਾਂ ਉਸ ਦਾ ਦਫਾੜ ਹੋ ਜਾਣਾ ਯਕੀਨੀ ਸੀ, ਪਰ ਗਦਰ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਵਿੱਚ ਸਮੂਹਿਕ ਸਪਿਰਿਟ ਇਤਨੀ ਤਾਕਤਵਰ ਸੀ ਕਿ ਉਹਨਾਂ ਨੇ ਇੰਨੇ ਵਿਵਾਦਗ੍ਰਸਤ ਮਸਲੇ ਨੂੰ ਪੂਰੀ ਸੂਝ ਸਿਆਣਪ ਅਤੇ ਭਰਪਣ ਨਾਲ ਨਜਿੱਠ ਲਿਆ ਸੀ। ਪਾਰਟੀ ਅੰਦਰ ਮਾਮੂਲੀ ਜਿਹੀ ਵੀ ਤਰੇੜ ਨਹੀਂ ਪਈ ਸੀ। ਸਰਾਭੇ ਦੇ ਅਮਰੀਕਾ ਤੋਂ ਤੁਰਨ ਦਾ ਰਹੱਸ। ਭਾਈ ਕਰਤਾਰ ਸਿੰਘ ਸਰਾਭਾ ਯੁਗਾਂਤਰ ਆਸ਼ਰਮ ਵਿੱਚ ਹੋਈ ਇਸ ਇਤਿਹਾਸਿਕ ਮੀਟਿੰਗ ਤੋਂ ਪਹਿਲਾਂ ਹੀ ਦੇਸ਼ ਲਈ ਰਵਾਨਾ ਹੋ ਚੁੱਕਾ ਸੀ। ਉਸ ਦੇ ਅਜਿਹਾ ਕਰਨ ਦਾ ਸਬੱਬ ਕੀ ਬਣਿਆ, ਇਸ ਬਾਰੇ ਇੱਕ ਗਲਤ ਧਾਰਨਾ ਪ੍ਰਚਲਿਤ ਹੋ ਗਈ ਹੈ। ਇਸ ਗਲਤ ਧਾਰਨਾ ਦਾ ਸੋਮਾ ਗਦਰ ਪਾਰਟੀ ਦੇ ਪ੍ਰਮੁੱਖ ਇਤਿਹਾਸਕਾਰ ਗੁਰਬਚਨ ਸਿੰਘ ਸੈਂਸਰਾ ਵੱਲੋਂ ਭਾਈ ਹਰਨਾਮ ਸਿੰਘ ਕੋਟਲਾ ਨੌਦ ਸਿੰਘ ਦੇ ਹਵਾਲੇ ਨਾਲ ਦਰਜ ਕੀਤਾ ਇਦਰਾਜ ਹੈ। ਉਸਨੇ ਲਿਖਿਆ ਹੈ, ਭਾਈ ਕਰਤਾਰ ਸਿੰਘ ਸਰਾਭਾ ਤਾਂ ਇੰਨਾ ਉਤਾਵਲਾ ਸੀ ਕਿ ਉਸਨੇ ਕਿਸੇ ਮੀਟਿੰਗ ਜਾਂ ਫੈਸਲੇ ਨੂੰ ਨਹੀਂ ਉਡੀਕਿਆ। ਉਹ ਇਸ ਡਰ ਤੋਂ ਕਿ ਮਤਾ ਪਾਰਟੀ ਉਹਦੀ ਉੱਥੇ ਪਿੱਛੇ ਕੰਮ ਚਲਾਉਣ ਦੀ ਡਿਊਟੀ ਨਾ ਲਾ ਦੇਵੇ, 9-10 ਦੀਆਂ ਮੀਟਿੰਗਾਂ ਤੋਂ ਅਗੇਤਰਾ ਹੀ ਆਪਣੇ ਆਪ ਰਘੁਬੀਰ ਦਿਆਲ ਨੂੰ ਨਾਲ ਲੈ ਕੇ ਦੇਸ਼ ਤੁਰ ਪਿਆ। ਆਪਣੀ ਜਣੇ
ਭਾਈ ਹਰਨਾਮ ਸਿੰਘ ਨੇ ਅਤੇ ਗੁਰਚਰਨ ਸਿੰਘ ਸੈਂਸਰਾ ਨੇ ਵੀ ਇਹ ਗੱਲ ਕਰਤਾਰ ਸਿੰਘ ਸਰਾਭਾ ਦੀ ਵਡਿਆਈ ਵਿੱਚ ਉਸ ਦੀ ਇਨਕਲਾਬੀ ਸਪਿਰਿਟ ਦੀ ਤੀਬਰਤਾ ਦਰਸਾਉਣ ਲਈ ਕਹੀ ਹੈ। ਪਰ ਹਕੀਕਤ ਵਿੱਚ ਇਹ ਸਰਾਭੇ ਦੀ ਵਡਿਆਈ ਨਹੀਂ ਬਦਖੋਹੀ ਬਣਦੀ ਹੈ। ਇਸ ਵਿੱਚੋਂ ਸਰਾਭੇ ਦਾ ਆਪ ਹੁਦਰੇ ਵਿਅਕਤੀ ਦਾ ਪ੍ਰਭਾਵ ਬਣਦਾ ਹੈ ਜਿਹੜਾ ਕਿ ਪੂਰੀ ਤਰ੍ਹਾਂ ਗਲਤ ਹੈ। ਗਦਰ ਪਾਰਟੀ ਦੇ ਸਮੁੱਚੇ ਅਭਿਆਸ ਵਿੱਚੋਂ ਇਹ ਗੱਲ ਭਲੀ ਭਾਂਤ ਉਜਾਗਰ ਹੁੰਦੀ ਹੈ ਕਿ ਇਹ ਪਾਰਟੀ ਆਪੋ ਆਪਣੀ ਮਰਜ਼ੀ ਮੁਤਾਬਕ ਚੱਲਣ ਵਾਲੇ ਆਪ ਹੁਦਰੇ ਅਤੇ ਆਪ ਮੁਹਾਰੇ ਵਿਅਕਤੀਆਂ ਦਾ ਇਕੱਠ ਨਹੀਂ ਸੀ। ਇਹ ਪਾਰਟੀ ਨੂੰ ਮੁਕੰਮਲ ਰੂਪ ਵਿੱਚ ਸਮਰਪਿਤ ਸਿਰਲੱਥ ਜੁਝਾਰੂਆਂ ਦਾ ਦਲ ਸੀ। ਪਾਰਟੀ ਦੇ ਸਾਰੇ ਫੈਸਲੇ ਪੂਰੀ ਸੋਚ ਵਿਚਾਰ ਕਰਕੇ ਸਾਰੇ ਮੈਂਬਰਾਂ ਦੀ ਰਾਏ ਅਤੇ ਸਹਿਮਤੀ ਨਾਲ ਲਏ ਜਾਂਦੇ ਸਨ ਅਤੇ ਪਾਰਟੀ ਦਾ ਹਰ ਮੈਂਬਰ ਸਮੂਹਿਕ ਰੂਪ ਵਿੱਚ ਹੋਏ ਫੈਸਲੇ ਨੂੰ ਪੂਰੀ ਇਮਾਨਦਾਰੀ ਅਤੇ ਵਫਾਦਾਰੀ ਨਾਲ ਲਾਗੂ ਕਰਨ ਲਈ ਵਚਨਬੱਧ ਹੁੰਦਾ ਸੀ। ਇੱਥੇ ਮੈਂਬਰਾਂ ਦੀਆਂ ਨਿੱਜੀ ਪਸੰਦਾਂ ਅਤੇ ਇੱਛਾਵਾਂ ਨੂੰ ਪਾਰਟੀ ਦੀਆਂ ਸਮੂਹਿਕ ਲੋੜਾਂ ਅਤੇ ਫੈਸਲਿਆਂ ਦੀ ਅਧੀਨਗੀ ਕਬੂਲ ਕਰਨੀ ਪੈਂਦੀ ਸੀ। ਇਹ ਸਮੂਹਿਕ ਸਪਿਰਿਟ ਪਾਰਟੀ ਦੀ ਵੱਡੀ ਸਿਫਤ ਅਤੇ ਵਿਲੱਖਣਤਾ ਸੀ। ਭਾਈ ਕਰਤਾਰ ਸਿੰਘ ਸਰਾਭਾ ਦੇ ਸਮੁੱਚੇ ਇਨਕਲਾਬੀ ਜੀਵਨ ਵਿੱਚੋਂ ਅਜਿਹੀ ਇੱਕ ਵੀ ਮਿਸਾਲ ਨਹੀਂ ਮਿਲਦੀ ਜਦੋਂ ਉਸਨੇ ਆਪਣੇ ਕਿਸੇ ਨਿੱਜੀ ਪਸੰਦ ਜਾਂ ਇੱਛਾ ਨੂੰ ਪਾਰਟੀ ਦੀ ਸਮੂਹਿਕ ਲੋੜ ਨਾਲੋਂ ਉੱਪਰ ਰੱਖਿਆ ਹੋਵੇ। ਇਹ ਠੀਕ ਹੈ ਕਿ ਉਸਦਾ ਇਨਕਲਾਬੀ ਜੋਸ਼ ਅਤੇ ਜਜ਼ਬਾ ਡੁਲਡੁਲ ਪੈਂਦਾ ਸੀ, ਪਰ ਉਸਨੇ ਕਦੇ ਵੀ ਕਿਸੇ ਵੀ ਸੂਰਤ ਵਿੱਚ ਪਾਰਟੀ ਦੇ ਬੰਦੇਜ ਨੂੰ ਤੋੜਨ ਦੀ ਕੁਤਾਹੀ ਨਹੀਂ ਕੀਤੀ ਸੀ। ਬਹਾਦਰ ਅਤੇ ਸਿਰਲੱਥ ਹੋਣ ਦੇ ਨਾਲੋਂ ਨਾਲ ਪਾਰਟੀ ਦਾ ਜ਼ਬਤਬੱਧ ਸਿਪਾਹੀ ਹੋਣਾ ਉਸਦੀ ਖਾਸ ਗੁਣ ਵਿਸ਼ੇਸ਼ਤਾ ਸੀ। ਇਸ ਕਰਕੇ ਉਸ ਬਾਰੇ ਇਹ ਕਹਿਣਾ ਕਿ ਉਹ ਪਾਰਟੀ ਦੀ ਕਿਸੇ ਮੀਟਿੰਗ ਜਾਂ ਫੈਸਲੇ ਦੀ ਉਡੀਕ ਕੀਤੇ ਬਿਨਾਂ ਹੀ ਆਪਣੇ ਆਪ ਰਘਬੀਰ ਦਿਆਲ ਨੂੰ ਨਾਲ ਲੈ ਕੇ ਦੇਸ਼ ਤੁਰ ਪਿਆ, ਜਿੱਥੇ ਉਸਦੀ ਸ਼ਖਸੀਅਤ ਦਾ ਗਲਤ ਚਿਤਰਨ ਕਰਦਾ ਹੈ, ਉੱਥੇ ਇਹ ਗੱਲ ਤੱਥ ਦੇ ਤੌਰ 'ਤੇ ਵੀ ਸਹੀ ਨਹੀਂ ਹੈ। ਅਸਲ ਗੱਲ ਕੀ ਹੋਈ ਸੀ ਇਸ ਬਾਰੇ ਬਾਬਾ ਸੋਹਣ ਸਿੰਘ ਭਕਣਾ ਅਤੇ ਭਾਈ ਕਰਤਾਰ ਸਿੰਘ ਲਦਾਲਾ ਦੇ ਕਥਨਾਂ ਤੋਂ ਭਰਪੂਰ ਇਸ਼ਾਰੇ ਮਿਲ ਜਾਂਦੇ ਹਨ। ਬਾਬਾ ਭਕਣਾ ਜੀ ਦੇ ਦੱਸਣ ਅਨੁਸਾਰ ਜਦੋਂ ਪਾਰਟੀ ਨੇ ਇਨਕਲਾਬ ਲਈ ਹਿੰਦੁਸਤਾਨ ਜਾਣ ਦਾ ਫੈਸਲਾ ਕੀਤਾ ਤਾਂ ਕਰਤਾਰ ਸਿੰਘ ਸਰਾਭਾ ਸਭ ਤੋਂ ਪਹਿਲਾਂ ਤੁਰ ਪਿਆ। ਉਹ ਇਕੱਲਾ ਨਹੀਂ ਆਇਆ ਸੀ, ਸਗੋਂ 3 ਅਮਰੀਕਨ ਇਨਕਲਾਬੀ ਦੋਸਤ, ਜਿਨ੍ਹਾਂ 'ਚੋਂ 1 ਇਸਤਰੀ ਅਤੇ 2 ਮਰਦ ਸਨ, ਉਸਦੇ ਨਾਲ ਸਨ। ਇਹ ਅਮਰੀਕਨ ਇਨਕਲਾਬੀ ਦੋਸਤ ਕੌਣ ਸਨ ਅਤੇ ਇਹ ਭਾਰਤ ਕਿਸ ਕੰਮ ਲਈ ਆ ਰਹੇ ਸਨ? ਇਸ ਦਾ ਇੱਕ ਇਸ਼ਾਰਾ ਭਾਈ ਕਰਤਾਰ ਸਿੰਘ ਲਤਾਲਾ ਦੇ ਬਿਆਨਾਂ ਤੋਂ ਮਿਲਦਾ ਹੈ ਜੋ ਗੁਰਚਰਨ ਸਿੰਘ ਸੈਂਸਰਾ ਨੇ ਆਪਣੇ ਗਦਰ ਪਾਰਟੀ ਦੇ ਇਤਿਹਾਸ ਦੇ ਸਫ਼ੇ 102-3 'ਤੇ ਦਰਜ ਕੀਤਾ ਹੈ। ਭਾਈ ਕਰਤਾਰ ਸਿੰਘ ਲਤਾਲਾ ਆਪਣੇ ਬਿਆਨ ਵਿੱਚ ਦੱਸਦੇ ਹਨ, ਭਾਈ ਭਗਤ ਸਿੰਘ ਉਰਫ ਗਾਧਾ ਸਿੰਘ ਨੇ ਮੈਨੂੰ ਜੰਗ ਛੱਡਣ ਤੋਂ ਪਹਿਲਾਂ ਹਿੰਦੁਸਤਾਨ ਭੇਜਿਆ ਗਿਆ ਕਿ ਅਸੀਂ ਪੰਜਾਬੋਂ ਹਟਵੀਂ ਕਿਸੇ ਰਿਆਸਤ ਵਿੱਚ ਜ਼ਮੀਨ ਖਰੀਦ ਕੇ ਉੱਥੇ ਖੁਫੀਆ ਪ੍ਰੈਸ ਲਾਈਏ। ਅਖ਼ਬਾਰ ਦੇ ਮਜਮੂਨ ਸਾਨ ਫਰਾਂਸਿਸਕੋ ਤੋਂ ਲਿਖੇ ਜਾ ਕੇ ਇੰਗਲੈਂਡ ਇੱਕ ਕੱਪੜੇ ਦੀ ਫਾਰਮ ਪਾਸ ਜਾਇਆ ਕਰਨੇ ਸਨ। ਉੱਥੋਂ ਉਸ ਫਾਰਮ ਦੀ ਦਿੱਲੀ ਬ੍ਰਾਂਚ ਪਾਸ, ਇੱਥੋਂ ਅਗਾਂਹ ਕੈਲੀਫੋਰਨੀਆ ਤੋਂ ਆਉਣ ਵਾਲੀ ਇੱਕ ਰੂਸੀ ਕੁੜੀ ਮਿਸ ਰੂਜ਼ੋ ਕੂਹਰ ਨੇ ਉਹ ਮਜਮੂਨ ਇਹਨਾਂ ਨੂੰ ਭਾਰਤ ਪਹੁੰਚਾਇਆ ਕਰਨੇ ਸਨ। ਇਹ ਮਜਮੂਨ ਫਿਰ ਪ੍ਰੈਸ ਵਿੱਚ ਛਾਪ ਕੇ ਅਤੇ ਛਪੇ ਅਖ਼ਬਾਰ ਸੂਟਕੇਸਾਂ ਵਿੱਚ ਬੰਦ ਕਰਕੇ ਕਿਸੇ ਲਾਗੇ ਦੇ ਸ਼ਹਿਰ ਵਿੱਚ ਇਸ ਰੂਸੀ ਲੜਕੀ ਨੂੰ ਦਿੱਤੇ ਜਾਇਆ ਕਰਨੇ ਸਨ, ਜਿਸ ਨੇ ਇਸ ਨੂੰ ਪੰਜਾਬ ਅਤੇ ਹਿੰਦੁਸਤਾਨ ਵਿੱਚ ਵੰਡਾਈ ਦੇ ਸ਼ਹਿਰੀ ਅੱਡਿਆਂ ਉੱਤੇ ਪਹੁੰਚਾਇਆ ਕਰਨਾ ਸੀ। ਇੱਕ ਬੁੱਢੇ ਅੰਗਰੇਜ਼ ਸੋਸ਼ਲਿਸਟ ਅਤੇ ਅਮਰੀਕਨ ਮਜ਼ਦੂਰ ਲੀਡਰ ਨੇ, ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ, ਸਾਡੀ ਸਹਾਇਤਾ ਲਈ ਹਿੰਦ ਆਉਣਾ ਸੀ। ਅਸੀਂ ਅਜੇ ਜਪਾਨ ਵਿੱਚ ਹੀ ਸਾਂ ਕਿ ਜੰਗ ਲੱਗ ਪਈ। ਸਾਡੇ ਹਿੰਦ ਵਿੱਚ ਆ ਜਾਣ ਤੋਂ ਬਾਅਦ ਟਾਪੂਆਂ ਵਿੱਚੋਂ ਆਉਣ ਵਾਲਿਆਂ ਦੀ ਹਿੰਦ ਵਿੱਚ ਫੜੋ ਫੜੀ ਸ਼ੁਰੂ ਹੋ ਗਈ। ਸਾਡੇ ਜਿੰਮੇ ਲੱਗਾ ਇਹ ਕੰਮ ਵਿੱਚੇ ਰਹਿ ਗਿਆ। ਇਸ ਤੋਂ ਜ਼ਾਹਿਰ ਹੁੰਦਾ ਹੈ ਕਿ ਕਰਤਾਰ ਸਿੰਘ ਸਰਾਭਾ ਅਮਰੀਕਾ ਤੋਂ ਪੂਰੀ ਟੀਮ ਲੈ ਕੇ ਇੱਕ ਵੱਡੀ ਪਲਾਨ ਦੇ ਤਹਿਤ ਭਾਰਤ ਨੂੰ ਚੱਲਿਆ ਸੀ। ਇਸ ਦੀ ਪੁਸ਼ਟੀ ਭਾਈ ਹਰਨਾਮ ਸਿੰਘ ਦੇ ਹੀ ਇੱਕ ਸਵੈ ਕਥਨ ਤੋਂ ਵੀ ਹੁੰਦੀ ਹੈ। ਗਦਰ ਦੇ ਅਸਫਲ ਹੋ ਜਾਣ ਦੇ ਕਈ ਦਹਾਕਿਆਂ ਬਾਅਦ ਭਾਈ ਹਰਨਾਮ ਸਿੰਘ ਇੱਕ ਗੱਲਬਾਤ ਦੌਰਾਨ ਜੰਗ ਛਿੜ ਪੈਣ ਉਪਰੰਤ ਅਮਰੀਕਾ ਅੰਦਰ ਗਦਰ ਪਾਰਟੀ ਦੇ ਫੌਰੀ ਪ੍ਰਤੀਕਰਮ ਦੀ ਵਿਆਖਿਆ ਕਰਦਿਆਂ ਸਰਾਭੇ ਦੇ ਅਮਰੀਕਾ ਤੋਂ ਚੱਲਣ ਬਾਰੇ ਇਹ ਵੇਰਵਾ ਦਿੱਤਾ ਸੀ।
उधर करतार सिंह सराबा जंग छिड़न करके हवाई जहाज चलाना सीखने का काम अधूरा छड़ के भारत चला आया सी। ओह रघुबीर दयाल गुप्ता अमरीकी इनकलाबी गोरा जैक अते अपने दो तीन पंजाबी मित्रां नूं नाल लैके पार्टी फैसले की उड़ीक किते बगैर ही हिंदुस्तान नूं चल पिया सी। इह जथा कोलंबो दे राह हिंदुस्तान विच दाखिल होया। अमरीकन गोरे पास पासपोर्ट ना होण करके उसनूं वापस मोड़ दिता सी। भाई हरनाम सिंह दे उपरोक्त कथन तो साफ जाहिर हुंदा है कि उन्हां नूं सराबे दे अमरीका तो चलण बारे तत्थां दी पूरी अते सही जानकारी नहीं सी। इस दा इक कारण तां इह सी कि सराबे दी टीम समेत भारत जाण दा फैसला गुप्त कमिशन अंदर ही विचारिया गया सी। इस बारे गुप्त कमिशन दे तीन मैंबरां तो इलावा होर किसी नूं कोई जानकारी नहीं सी। दूजी गल इह कि सराबे दे अमरीका तो चलण वेले भाई हरनाम सिंह स्टाकटन हस्पताल विच जेरे इलाज सन। उन्हां दे अपने ही दसण अनुसार ओह अरसे दौरान पार्टी दीयां सरगर्मियां बारे भाई संतोख सिंह हर दूजे तीजे दिन स्टाकटन हस्पताल विच जाके मैनूं सारी गलबात तों जाणू करवाउंदे रहे। अजिही हालत विच भाई हरनाम सिंह दी जानकारी अधूरी होण अते इस अधूरी जानकारी दे आधार ते उन्हां वल्लों कुछ गलत निर्णय कढ लैण दी संभावना तों इनकारी नहीं होया जा सकदा। भाई हरनाम सिंह आप पूरे तंदुरुस्त हो जाण उपरंत दसंबर विच भारत पहुंचे सन। गुरचरण सिंह सेंसरा दा जिम्मेवार इतिहासकार होण दे नाते इह फर्ज बनदा सी कि ओह भाई हरनाम सिंह दे कथन नूं बिना घोखे प्रवान कर लैण दी थां उस कोल हासिल दूसरे तत्थां जिन्हां दा हवाला उपर दित्ता गया है दी रोशनी विच इस दी पूरी निरख परख करदा। बाद विच जाके बहुत सारे कच घरड़ जीवनकारां ने भी सेंसरे दी गलती नूं सोधन दी बजाए इस नूं इन बिन दोहरा दित्ता है। एक तत्थ होर बाबा सोहन सिंह भकना जी ने लिखा है कि जदों उन्हां दा जहाज योकोहामा तो चल के जापान दे ही एक दूसरे घाट कोबे उत्ते जा लगा तां मैं जहाजों उतर के फलोहार खरीदन शहर नूं टुरन लगा सी कि भाई करतार सिंह सराबा अते एक होर देशभक्त जहाज वल आ रहे नज़र पई। भाई करतार सिंह नूं मिलन पर मालूम होया कि सारे देशभक्त अमरीका तो हिंदुस्तान नूं टुरन वाले सन। आस है सारे छेती ही आ जाणगे। भाई करतार सिंह नूं मैं समझाया कि आप दोवें सीधे हिंदुस्तान नूं चले जाओ। मैं चीन अते मलाया विच हुंदा होया अते उत्थों दीयां गदर पार्टियां नूं मिल मिला के हिंदुस्तान आवांगा। आप ने मेरे आउण तक देश दी हालत दा अनुमान करदे रहना भई कित्थों कु तक लोकी काम कर सकते हैं। बाबा जी थोड़े दिन पहला ही करतार सिंह सराबा नूं अमरीका छड के आए सन। आम हालत विच सराबा नूं कोबे विच देख के उन्हां नूं जरूर हैरानी होनी चाहीदी सी पर बाबा जी दी उपरोक्त गलबात चों अजिहा कोई प्रभाव नहीं मिलदा जिस तों इह गल साबित हुंदी है कि उन्हां नूं करतार सिंह सराबा दे टीम समेत अमरीका तों तुरन दी व्यौंत अते इस दे मकसद बारे पहलां ही जानकारी सी। दूजी गल गदर पार्टी दे आगुआं अंदर पहलां ही इह आम सहमती बन गई सी कि जंग दा ऐलान हुंदिआं ही सारे देशभगत अमरीका छड के हिंदुस्तान चले जाण अते उत्थे जा के बगावत जथेबंद करन दे जतन किते जाणगे। 26 जुलाई नूं ऑक्स नार्ड विखे होए जलसे विच पार्टी दे आगुआं ने अमली रूप विच सारे देशभगतां नूं फौरी भारत लई रवाना हो जाण दा सद्दा दे दित्ता सी। इस करके जुगंतर आश्रम विच सद्दी गई मीटिंग महज इक रस्मी कारवाई ही सी। अमली रूप विच फैसला पहलां ही हो चुका सी। इस दी पुष्टि करतार सिंह सराबा वल्लों कोबे विखे बाबा सोहन सिंह भकना नूं मिलण उपरंत कहे इन्हां शब्दां तों वी हुंदी है कि सारे देशभगत अमरीका तों हिंदुस्तान नूं टुरन वाले सन। आस है छेती ही आ जाणगे। इस तों साफ पता चलदा है कि सराबे दे अमरीका तों चलण तों पहलां उसने पार्टी दे दूसरे प्रमुख आगुआं नाल इस मसले बारे गैर रस्मी रूप विच सलाह मशवरा कर लिया सी। उपरोक्त तत्थां तों इह गल पूर्ण रूप विच स्पष्ट हो जाती है कि भाई करतार सिंह सराबा अमरीका तों उतावलेपण विचों पार्टी दे फैसले दी उड़ीक किते बिना ही आप हुदरे ढंग नाल नहीं चलिया सी बल्कि
ਪਾਰਟੀ ਅੰਦਰ ਉਚੇਚੇ ਪੱਧਰ ਤੇ ਹੋਏ ਫੈਸਲੇ ਅਨੁਸਾਰ ਸਾਨ ਫਰਾਂਸਿਸਕੋ ਤੋਂ ਅਤੀ ਖੁਫੀਆ ਤਰੀਕੇ ਨਾਲ ਨਿਪਣ ਮਾਰੂ ਜਹਾਜ਼ ਰਾਹੀਂ ਹਾਂਗਕਾਂਗ ਪਹੁੰਚਿਆ ਸੀ। ਉਸ ਦੇ ਤੁਰਨ ਦੀ ਬਰਤਾਨੀਆ ਜਾਂ ਅਮਰੀਕਾ ਦੀਆਂ ਸੂਈਆ ਏਜੰਸੀਆਂ ਨੂੰ ਭਿਣਕ ਤੱਕ ਨਹੀਂ ਪਈ ਸੀ। ਕੋਬੇ ਵਿੱਚ ਭਾਈ ਕਰਤਾਰ ਸਿੰਘ ਸਰਾਭਾ ਦਾ ਮੇਲ ਕਾਮਾਗਾਟਾ ਮਾਰੂ ਜਹਾਜ਼ ਦੀ ਮੁਹਿੰਮ ਦੇ ਆਗੂਆਂ ਅਤੇ ਮੁਸਾਫਰਾਂ ਨਾਲ ਵੀ ਹੋਇਆ ਸੀ। ਦੋ ਮੁਸਾਫਰ ਭਾਈ ਗੁਰਮੁਖ ਸਿੰਘ ਲਲਤੋਂ ਅਤੇ ਭਾਈ ਹਰਨਾਮ ਸਿੰਘ ਗੁਜਰਾਂ ਵਾਲੇ ਸਰਾਭੇ ਦੇ ਪਹਿਲਾਂ ਤੋਂ ਜਾਣੂ ਸਨ। ਉਹਨਾਂ ਦੇ ਪਿੰਡ ਨੇੜੇ ਨੇੜੇ ਹੀ ਸਨ। ਜਦੋਂ ਸਰਾਭਾ ਮਾਲਵਾ ਖਾਲਸਾ ਹਾਈ ਸਕੂਲ ਵਿੱਚ ਪੜ੍ਹਦਾ ਸੀ, ਉਸੇ ਵੇਲੇ ਭਾਈ ਗੁਰਮੁਖ ਸਿੰਘ ਲਲਤੋਂ ਮਿਸ਼ਨ ਸਕੂਲ ਵਿੱਚ ਪੜ੍ਹਦਾ ਸੀ। ਸਰਾਭੇ ਨੇ ਮੁਕੱਦਮੇ ਦੀ ਸੁਣਵਾਈ ਦੌਰਾਨ ਗੁਰਮੁਖ ਸਿੰਘ ਲਲਤੋਂ ਨਾਲ ਆਪਣੀ ਉਸ ਵੇਲੇ ਦੀ ਜਾਣ ਪਛਾਣ ਹੋਣ ਦੀ ਪੁਸ਼ਟੀ ਕੀਤੀ ਸੀ। ਸਰਾਭੇ ਨੇ ਕਸ਼ਟਾਂ ਵਿੱਚੋਂ ਲੰਘ ਰਹੇ ਮੁਸਾਫਿਰਾਂ ਨੂੰ ਦੇਸ਼ ਜਾ ਕੇ ਗੋਰੇ ਹਾਕਮਾਂ ਦੀ ਗੁਲਾਮੀ ਵਿਰੁੱਧ ਜੰਗ ਵਿੱਚ ਸ਼ਾਮਿਲ ਹੋਣ ਲਈ ਪ੍ਰੇਰਿਆ ਸੀ। ਬਾਅਦ ਵਿੱਚ ਜਾ ਕੇ ਭਾਈ ਗੁਰਮੁਖ ਸਿੰਘ ਲਲਤੋਂ ਨੇ ਬਾਬਾ ਭਗਤ ਸਿੰਘ ਬਿਲਗਾ ਨੂੰ ਦੱਸਿਆ ਸੀ ਕਿ ਉਸ ਨੇ ਸਰਾਭੇ ਨੂੰ ਇੱਕ ਪਾਸੇ ਲਿਜਾ ਕੇ ਕਿਹਾ ਸੀ, ਮੈਂ ਛੇਤੀ ਹੀ ਇੰਡੀਆ ਪੁੱਜ ਰਿਹਾ ਹਾਂ, ਮੇਰੀ ਉਡੀਕ ਕਰੀ, ਫਿਰ ਆਪਾਂ ਮਿਲ ਕੇ ਆਜ਼ਾਦੀ ਦੀ ਲੜਾਈ ਵਿੱਚ ਜੁਟਾਂਗੇ। ਕੋਬੇ ਵਿੱਚ ਭਾਈ ਕਰਤਾਰ ਸਿੰਘ ਸਰਾਭਾ ਦੀ ਗੁਰੂ ਨਾਨਕ ਜਹਾਜ਼ ਦੇ ਮੁਸਾਫਰਾਂ ਨਾਲ ਹੋਈ ਮੁਲਾਕਾਤ ਦਾ ਜ਼ਿਕਰ ਭਾਈ ਹਰਨਾਮ ਸਿੰਘ ਕਹੂਟਾ, ਜਿਹੜੇ ਹਾਂਗਕਾਂਗ ਦੇ ਗੁਰਦੁਆਰੇ ਦੇ ਗ੍ਰੰਥੀ ਰਹਿ ਚੁੱਕੇ ਸਨ, ਨੇ ਵੀ ਕੀਤਾ ਹੈ। ਉਸ ਨੇ ਦੱਸਿਆ ਸੀ ਕਿ ਕਰਤਾਰ ਸਿੰਘ ਸਰਾਭਾ ਸਾਨੂੰ ਕੋਬੇ ਆ ਕੇ ਮਿਲਿਆ, ਤਸੱਲੀ ਹੋਈ। ਪ੍ਰਚਾਰ ਦੀ ਹਨੇਰੀ। ਗਦਰ ਦੇ 5 ਅਗਸਤ ਦੇ ਅੰਕ ਵਿੱਚ ਪਾਰਟੀ ਦਾ ਫੈਸਲਾ ਨਸ਼ਰ ਕਰ ਦਿੱਤਾ ਗਿਆ ਸੀ, ਜਿਸ ਅਨੁਸਾਰ ਅਮਰੀਕਾ, ਕੈਨੇਡਾ ਅਤੇ ਟਾਪੂਆਂ ਉੱਤੇ ਵਸਦੇ ਭਾਰਤੀਆਂ ਨੂੰ ਸਾਰੇ ਕੰਮਕਾਰ ਛੱਡ ਕੇ ਫੌਰੀ ਦੇਸ਼ ਨੂੰ ਚਾਲੇ ਪਾ ਦੇਣ ਦਾ ਹੋਕਾ ਦਿੱਤਾ ਗਿਆ। ਭਾਈ ਭਗਵਾਨ ਸਿੰਘ ਅਨੁਸਾਰ ਹੁਣ ਅਸੀਂ ਖੁੱਲ੍ਹੇ ਤੌਰ 'ਤੇ ਆਰਟੀਕਲ ਲਿਖਣੇ ਸ਼ੁਰੂ ਕਰ ਦਿੱਤੇ ਕਿ ਜਿੱਥੇ ਜਿੱਥੇ ਵੀ ਹਿੰਦੁਸਤਾਨੀ ਨੇ ਆਪਣੇ ਮੁਲਕ ਨੂੰ ਵਹੀਰਾਂ ਪਾ ਦਿਓ, ਜਿਸ ਤਰੀਕੇ ਨਾਲ ਤੁਸੀਂ ਹਿੰਦੁਸਤਾਨ ਪਹੁੰਚ ਸਕਦੇ ਹੋ ਪਹੁੰਚ ਜਾਓ, ਗੋਆ ਵਿੱਚ ਪਹੁੰਚ ਜਾਓ, ਪਾਂਡੀਚਰੀ ਵਿੱਚ ਪਹੁੰਚ ਜਾਓ, ਹਿੰਦੁਸਤਾਨ ਸਿੱਧੇ ਚਲੇ ਜਾਓ, ਜਿੰਨੇ ਵੀ ਹਥਿਆਰ ਲੈ ਕੇ ਜਾ ਸਕੋ ਲੈ ਜਾਓ, ਪਿਸਤੌਲ, ਮਸ਼ੀਨ ਗੰਨਾਂ, ਜਿਹੜੀ ਵੀ ਚੀਜ਼ ਲੈ ਕੇ ਜਾ ਸਕੋ ਲੈ ਜਾਓ। ਸਿੱਖਿਆ ਦਿੱਤੀ ਕਿ ਕਿਸ ਤਰ੍ਹਾਂ ਜਾ ਕੇ ਨੰਬਰਦਾਰਾਂ ਨੂੰ ਸਮਝਾਉਣਾ ਹੈ, ਜੇ ਉਹ ਨਹੀਂ ਸਮਝਦੇ ਤਾਂ ਦੂਸਰੇ ਤਰੀਕੇ ਨਾਲ ਸਮਝਾਉਣਾ ਹੈ, ਜੈਲਦਾਰਾਂ ਨੂੰ ਕਿਵੇਂ ਸਮਝਾਉਣਾ ਹੈ, ਜਿਹੜੇ ਮੁਲਕ ਦੇ ਗਦਾਰ ਹਨ ਉਹਨਾਂ ਨਾਲ ਕੀ ਵਰਤਾਓ ਕਰਨਾ ਹੈ। ਸਾਡੀ ਅਪੀਲ ਉੱਤੇ ਸਾਰੇ ਅਮਰੀਕਾ ਵਿੱਚੋਂ, ਕੈਨੇਡਾ ਵਿੱਚੋਂ, ਬ੍ਰਾਜ਼ੀਲ, ਪਨਾਮਾ, ਮੈਕਸੀਕੋ, ਫਿਲੀਪੀਨ, ਚੀਨ, ਜਪਾਨ, ਜਿੱਥੇ ਜਿੱਥੇ ਵੀ ਆਪਣੇ ਹਿੰਦੁਸਤਾਨੀ ਸਨ ਉਹਨਾਂ ਵਿੱਚੋਂ ਕੋਈ 10,000 ਤੋਂ ਉੱਪਰ ਆਦਮੀ ਹਿੰਦੁਸਤਾਨ ਪਰਤੇ। ਭਾਈ ਭਗਵਾਨ ਸਿੰਘ ਦੇ ਹੇਠ ਲਿਖੇ ਕਥਨਾਂ ਤੋਂ ਪਤਾ ਚੱਲਦਾ ਹੈ ਕਿ ਗਦਰੀ ਆਗੂਆਂ ਨੇ ਜੰਗ ਛਿੜਨ ਨਾਲ ਪੈਦਾ ਹੋਏ ਇਤਿਹਾਸਿਕ ਮੌਕਾ ਮੇਲ ਦੀ ਸਪਿਰਿਟ ਨੂੰ ਕਿੰਨੀ ਸ਼ਿੱਦਤ ਅਤੇ ਸੰਪੂਰਨਤਾ ਨਾਲ ਗ੍ਰਹਿਣ ਕਰ ਲਿਆ ਸੀ ਅਤੇ ਉਹਨਾਂ ਅੰਦਰ ਕਿੰਨੀ ਇਨਕਲਾਬੀ ਊਰਜਾ, ਕਿਰਿਆਸ਼ੀਲਤਾ ਅਤੇ ਜੋਸ਼ ਤੀਬਰਤਾ ਪੈਦਾ ਹੋ ਗਈ ਸੀ। 3-4 ਹਫ਼ਤਿਆਂ ਵਿੱਚ ਹੀ ਤਰਥੱਲੀ ਮੱਚ ਗਈ। ਸਾਲਾਂ ਦਾ ਕੰਮ ਹਫ਼ਤਿਆਂ ਵਿੱਚ ਹੋ ਗਿਆ। ਇਤਨੀ ਅੱਗ ਲੋਕਾਂ ਦੇ ਦਿਲਾਂ ਵਿੱਚ ਲੱਗੀ, ਇਤਨੀ ਜਾਗ੍ਰਿਤੀ ਆਈ, ਇਤਨਾ ਮੁਲਕ ਦੀ ਆਜ਼ਾਦੀ ਨਾਲ ਇਸ਼ਕ ਲੱਗਾ ਕਿ ਕੈਨੇਡਾ ਵਿੱਚ, ਫਿਲੀਪੀਨ ਵਿੱਚ, ਸੈਂਟਰਲ, ਸਾਊਥ ਅਤੇ ਨਾਰਥ ਅਮਰੀਕਾ ਵਿੱਚ ਜਿੰਨੇ ਆਦਮੀ ਸਨ ਮੁਲਕ ਨੂੰ ਜਾਣੇ ਸ਼ੁਰੂ ਹੋ ਗਏ। ਇੱਥੋਂ ਤੱਕ ਕਿ ਲੰਡਨ ਵਿੱਚ ਵੀ ਆਪਣੇ ਆਦਮੀ ਸਨ। ਆਇਰਿਸ਼ ਪਾਰਟੀ ਦੇ ਨਾਲ ਹੋ ਕੇ ਅਸੀਂ ਆਪਣੇ ਗਦਰ ਪਾਰਟੀ ਦੇ ਪੇਪਰ ਇੰਗਲੈਂਡ ਵੀ ਭੇਜੇ ਦੇ ਰਹੇ। ਜਹਾਜ਼ਾਂ ਦੇ ਖਲਾਸੀ ਵਾਕਿਫ ਹੋ ਗਏ। ਚੀਨੀ ਦੇਸ਼ ਭਗਤ ਬਾਗੀਆਂ ਨਾਲ, ਤੁਰਕੀ ਦੇ ਬਾਗੀਆਂ ਨਾਲ ਅਤੇ ਹੋਰ ਦੁਨੀਆਂ ਵਿੱਚ ਜਿੱਥੇ ਜਿੱਥੇ ਵੀ ਗਦਰ ਪਾਰਟੀਆਂ ਸਨ ਉਹਨਾਂ ਸਾਰਿਆਂ ਨਾਲ ਸਾਡੇ ਤੁਅਲਕਾਤ ਹੋ ਗਏ। ਤੁਰਕੀ ਅੰਬੈਸੀ ਨਾਲ ਵੀ ਸਾਡੀ ਗੱਲਬਾਤ ਹੋ ਚੁੱਕੀ ਸੀ। ਇਸ ਦਾ ਮਤਲਬ ਇਹ ਕਿ ਹੁਣ ਗਦਰ ਪਾਰਟੀ ਇੱਕ ਮਾਮੂਲੀ ਪਾਰਟੀ ਨਹੀਂ ਸੀ, ਇਹ ਇੱਕ ਇੰਟਰਨੈਸ਼ਨਲ ਮੂਵਮੈਂਟ ਦੀ ਸ਼ਕਲ ਇਖਤਿਆਰ ਕਰ ਚੁੱਕੀ ਸੀ। ਪਾਰਟੀ ਦੇ ਆਗੂਆਂ ਅਤੇ ਵਰਕਰਾਂ ਅੰਦਰ ਲੋਹੜੇ ਦਾ ਬਲ ਪੈਦਾ ਹੋ ਗਿਆ ਸੀ। 14 ਜਾਂ 16 ਘੰਟੇ ਖੇਤਾਂ ਮਿੱਲਾਂ ਵਿੱਚ ਕੰਮ ਕਰਕੇ ਜਦ ਸਾਡੇ ਭਾਈ ਆਪਣੇ ਟਿਕਾਣੇ ਵਾਪਸ ਆਉਂਦੇ ਤਾਂ 7 ਤੋਂ 8 ਵਜੇ ਤੱਕ ਅਸੀਂ ਇੱਕ ਕੈਂਪ ਜਾਣਾ, 9 ਤੋਂ 10 ਅਤੇ 10 ਤੋਂ 11 ਹੋਰ ਕੈਂਪਾਂ ਵਿੱਚ ਜਾਣਾ, 3-3, 4-4 ਅਤੇ ਕਈ ਵਾਰੀ 5-5 ਲੈਕਚਰ ਅਸਾਂ ਸ਼ਾਮ 7 ਵਜੇ ਤੋਂ 11 ਵਜੇ ਦੇ ਦਰਮਿਆਨ ਕਰਨੇ।
ਕਾਫਲੇ ਤੁਰ ਪਏ। ਪਾਰਟੀ ਦੇ ਆਗੂਆਂ ਨੇ ਦਿਨਾਂ ਅੰਦਰ ਹੀ ਲੇਖਾਂ, ਕਵਿਤਾਵਾਂ ਅਤੇ ਭਾਸ਼ਣਾਂ ਦੇ ਜ਼ਰੀਏ ਲੋਕਾਂ ਦੇ ਦਿਲਾਂ ਅੰਦਰ ਅਜਿਹੀ ਇਨਕਲਾਬੀ ਰੂਹ ਫੂਕ ਦਿੱਤੀ ਸੀ ਕਿ ਮਿੱਲਾਂ, ਖੇਤਾਂ ਅਤੇ ਹੋਰਨਾਂ ਥਾਵਾਂ 'ਤੇ ਕੰਮ ਕਰਦੇ ਪੰਜਾਬੀਆਂ, ਖਾਸ ਕਰਕੇ ਸਿੱਖਾਂ ਨੇ ਇੱਕਦਮ ਦੇਸ਼ ਨੂੰ ਵਹੀਰਾਂ ਘੱਤ ਦਿੱਤੀਆਂ। ਪੋਰਟਲੈਂਡ ਦੇ ਇੱਕ ਅਖ਼ਬਾਰ ਦੀ ਪੋਰਟਲੈਂਡ ਟੈਲੀਗ੍ਰਾਮ ਨੇ 7 ਅਗਸਤ 1914 ਨੂੰ ਭਾਰਤੀਆਂ ਦੇ ਪੋਰਟਲੈਂਡ ਤੋਂ ਨਿਕਾਸ ਬਾਰੇ ਇੱਕ ਰਿਪੋਰਟ ਛਾਪੀ, ਜਿਸ ਦਾ ਸਿਰਲੇਖ ਸੀ, ਹਿੰਦੂਆਂ ਨੇ ਇਨਕਲਾਬ ਵਿੱਚ ਲੜਨ ਲਈ ਦੇਸ਼ ਨੂੰ ਵਹੀਰਾਂ ਘੱਤੀਆਂ। ਅਖ਼ਬਾਰ ਨੇ ਲਿਖਿਆ ਕਿ ਦੱਖਣ ਨੂੰ ਜਾਂਦੀ ਹਰ ਰੇਲ ਗੱਡੀ ਅਤੇ ਕਿਸ਼ਤੀ ਵਿੱਚ ਇਸ ਸ਼ਹਿਰ ਦੇ ਹਿੰਦੂ ਵੱਡੀ ਗਿਣਤੀ ਵਿੱਚ ਸਵਾਰ ਹੁੰਦੇ ਹਨ, ਅਤੇ ਜੇਕਰ ਇਹ ਨਿਕਾਸੀ ਹੋਰ ਲੰਮਾ ਚਿਰ ਚੱਲਦੀ ਰਹੀ ਤਾਂ ਪੂਰਬੀ ਹਿੰਦੀ ਅਸਟੋਰੀਆ ਨੂੰ ਬਿਲਕੁਲ ਸੁੰਨਾ ਕਰ ਦੇਣਗੇ। ਹੈਮੰਡ ਮਿੱਲ ਵਿੱਚ ਕੰਮ ਕਰਦੇ ਹਿੰਦੀਆਂ ਦੀ ਬਹੁ ਗਿਣਤੀ ਜਾ ਚੁੱਕੀ ਹੈ ਅਤੇ ਬਾਕੀ ਬਚਦੇ ਨੇੜੇ ਭਵਿੱਖ ਵਿੱਚ ਜਾਣ ਦੀਆਂ ਤਿਆਰੀਆਂ ਕਰ ਰਹੇ ਹਨ। ਸੁਣਨ ਵਿੱਚ ਆਇਆ ਹੈ ਕਿ ਇਹ ਬੰਦੇ ਸਾਨ ਫਰਾਂਸਿਸਕੋ ਦੇ ਰਸਤੇ ਭਾਰਤ ਨੂੰ ਜਾ ਰਹੇ ਹਨ, ਜਿੱਥੇ ਵਿਸ਼ੇਸ਼ ਜਹਾਜ਼ ਬੁੱਕ ਕੀਤੇ ਗਏ ਹਨ। ਬਰਤਾਨੀਆ ਸਰਕਾਰ ਨੇ ਜੰਗ ਵਿੱਚ ਸ਼ਾਮਿਲ ਹੋਣ ਦਾ ਐਲਾਨ 4 ਅਗਸਤ ਨੂੰ ਕੀਤਾ ਸੀ। ਗਦਰ ਪਾਰਟੀ ਵੱਲੋਂ ਐਲਾਨੇ ਜੰਗ 5 ਅਗਸਤ ਦੇ ਪਰਚੇ ਵਿੱਚ ਛਾਪਿਆ ਗਿਆ ਸੀ। 7 ਅਗਸਤ ਦੀ ਉਪਰੋਕਤ ਰਿਪੋਰਟ ਗਦਰੀ ਆਗੂਆਂ ਅਤੇ ਵਰਕਰਾਂ ਦੀ ਕਿਰਿਆਸ਼ੀਲ ਅਤੇ ਜੋਸ਼ ਤੀਬਰਤਾ ਦੀ ਮੂੰਹ ਬੋਲ ਦੀ ਝਾਕੀ ਪੇਸ਼ ਕਰਦੀ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਸਾਲਾਂ ਦੇ ਕੰਮ ਹਫ਼ਤਿਆਂ ਅਤੇ ਹਫ਼ਤਿਆਂ ਦੇ ਕੰਮ ਘੜੀਆਂ ਵਿੱਚ ਨਿਪਟਾ ਲਏ ਸਨ। ਜੁਗਾਂਤਰ ਆਸ਼ਰਮ ਵਿੱਚ ਹੋਈ ਮੀਟਿੰਗ ਦੌਰਾਨ ਲਏ ਗਏ ਇਤਿਹਾਸਿਕ ਫੈਸਲੇ ਨੂੰ ਜਨਤਕ ਜਾਮਾ ਪਹੁੰਚਾਉਣ ਲਈ ਪਾਰਟੀ ਨੇ 9 ਅਗਸਤ ਨੂੰ ਫਰੀਜ਼ਨੋ ਅਤੇ 11 ਅਗਸਤ ਨੂੰ ਸੈਕਰਾਮੈਂਟੋ ਵਿੱਚ ਹਿੰਦੀਆਂ ਦੀਆਂ ਜਨਤਕ ਕਾਨਫਰੰਸਾਂ ਸੱਦੀਆਂ, ਜਿਨ੍ਹਾਂ ਦਾ ਐਲਾਨ 5 ਅਗਸਤ ਦੇ ਅੰਕ ਵਿੱਚ ਹੀ ਕਰ ਦਿੱਤਾ ਗਿਆ ਸੀ। ਇਹਨਾਂ ਦੋਨੋਂ ਕਾਨਫਰੰਸਾਂ ਵਿੱਚ ਲੋਕ ਅਣਮਿਆਉਂਦੇ ਜੋਸ਼ ਅਤੇ ਉਤਸ਼ਾਹ ਨਾਲ ਸ਼ਾਮਿਲ ਹੋਏ। ਸੈਕਰਾਮੈਂਟੋ ਦੀ ਕਾਨਫਰੰਸ ਵਿੱਚ ਹਾਜ਼ਰੀ 5,000 ਤੋਂ ਵੀ ਉੱਪਰ ਸੀ, ਜਦਕਿ ਉਸ ਵੇਲੇ ਅਮਰੀਕਾ ਵਿੱਚ ਕੁੱਲ ਮਿਲਾ ਕੇ 6,000 ਭਾਰਤੀ ਸਨ। ਹੋਇਆ ਇਹ ਕਿ ਉਰੇਗਨ ਅਤੇ ਕੈਲੀਫੋਰਨੀਆ ਦੀਆਂ ਵੱਖ ਵੱਖ ਥਾਵਾਂ ਤੋਂ ਭਾਰਤ ਜਾਣ ਲਈ ਜਿਹੜੇ ਜਥੇ ਸਾਨ ਫਰਾਂਸਿਸਕੋ ਲਈ ਚੱਲੇ ਸਨ, ਉਹ ਸਾਰੇ ਸੈਕਰਾਮੈਂਟੋ ਇਕੱਠੇ ਹੋ ਗਏ ਸਨ। ਦੇਸ਼ ਜਾ ਕੇ ਗਦਰ ਮਚਾਉਣ ਲਈ ਹਿੰਦੀਆਂ ਅੰਦਰ ਇੰਨਾ ਜੋਸ਼ ਸੀ ਕਿ ਉਹ ਇਹਨਾਂ ਮੀਟਿੰਗਾਂ ਉੱਤੇ ਇਉਂ ਹੁੰਮ ਹੁਮਾ ਕੇ ਇਕੱਠੇ ਹੋਏ ਜਿਸ ਤਰ੍ਹਾਂ ਦੀਵੇ ਉੱਤੇ ਭਮੱਕੜ ਇਕੱਠੇ ਹੁੰਦੇ ਹਨ। ਸਾਰੇ ਸੰਗਰਾਮੀਆਂ ਨੂੰ ਵੱਖ ਵੱਖ ਸਾਧਨਾਂ ਰਾਹੀਂ ਨਵੰਬਰ ਤੱਕ ਪੰਜਾਬ ਅੱਪੜ ਜਾਣ ਦੇ ਆਦੇਸ਼ ਦਿੱਤੇ ਗਏ ਸਨ ਅਤੇ ਉੱਥੇ ਜਾ ਕੇ ਆਪਸ ਵਿੱਚ ਸੰਪਰਕ ਕਾਇਮ ਕਰਨ ਲਈ ਆਰਜ਼ੀ ਥਾਵਾਂ 'ਤੇ ਤਰੀਕਾਂ ਮੁਕਰਰ ਕਰ ਲਈਆਂ ਗਈਆਂ ਸਨ। ਅਗਸਤ ਤੋਂ ਸ਼ੁਰੂ ਹੋ ਕੇ ਦਸੰਬਰ ਤੱਕ ਵੈਨਕੂਵਰ, ਵਿਕਟੋਰੀਆ, ਸਾਨ ਫਰਾਂਸਿਸਕੋ, ਸ਼ੰਘਾਈ, ਹਾਂਗਕਾਂਗ ਅਤੇ ਮਨੀਲਾ ਦੇ ਘਾਟਾਂ ਤੋਂ ਭਾਰਤ ਨੂੰ ਜਾਣ ਵਾਲੇ ਜਹਾਜ਼ਾਂ ਦਾ ਤਾਂਤਾ ਲੱਗਾ ਰਿਹਾ। ਸਾਰਿਆਂ ਤੋਂ ਪਹਿਲਾਂ 22 ਅਗਸਤ ਨੂੰ ਵੈਨਕੂਵਰ ਤੋਂ ਕੈਨੇਡਾ ਮਾਰੂ ਜਹਾਜ਼ 26 ਮੁਸਾਫਿਰ ਲੈ ਕੇ ਤੁਰਿਆ, ਜਿਨ੍ਹਾਂ ਵਿੱਚ ਭਾਈ ਸ਼ੇਰ ਸਿੰਘ ਵੇਈ ਪੁਈ, ਭਾਈ ਜਵੰਦ ਸਿੰਘ ਨੰਗਲ, ਭਾਈ ਬੀਰ ਸਿੰਘ ਬਾਹੋਵਾਲ ਅਤੇ ਭਾਈ ਹਰੀ ਸਿੰਘ ਸੁੰਡ ਖਾਸ ਤੌਰ 'ਤੇ ਵਰਣਨਯੋਗ ਹਨ। ਅਮਰੀਕਾ ਤੋਂ ਸਭ ਤੋਂ ਪਹਿਲਾਂ ਜਹਾਜ਼ ਕੋਰੀਆ ਸਾਨ ਫਰਾਂਸਿਸਕੋ ਤੋਂ 29 ਅਗਸਤ ਨੂੰ ਤੁਰਿਆ ਅਤੇ ਯੋਕੋਹਾਮਾ, ਕੋਬੇ, ਨਾਗਾਸਾਕੀ ਅਤੇ ਮਨੀਲਾ ਹੁੰਦਾ ਹੋਇਆ ਹਾਂਗਕਾਂਗ ਪਹੁੰਚਿਆ। ਇਸ ਵਿੱਚ ਸਾਨ ਫਰਾਂਸਿਸਕੋ ਤੋਂ 60 ਦੇ ਕਰੀਬ ਜੁਝਾਰੂਆਂ ਦਾ ਜਥਾ ਸਵਾਰ ਹੋਇਆ ਸੀ। ਇਸ ਜਥੇ ਵਿੱਚ ਅਮਰੀਕਾ ਤੋਂ ਪਾਰਟੀ ਦੇ ਬਹੁਤ ਸਾਰੇ ਅਹਿਮ ਆਗੂ ਅਤੇ ਵਰਕਰ ਜਿਵੇਂ ਭਾਈ ਕੇਸਰ ਸਿੰਘ ਠੱਠਗੜ੍ਹ, ਭਾਈ ਜਵਾਲਾ ਸਿੰਘ ਠੱਠੀਆਂ, ਭਾਈ ਨਿਧਾਨ ਸਿੰਘ ਚੁੰਘਾ, ਮਾਸਟਰ ਊਧਮ ਸਿੰਘ ਕਸੇਲ, ਭਾਈ ਰੂੜ ਸਿੰਘ ਚੂੜਚੱਕ, ਭਾਈ ਈਸ਼ਰ ਸਿੰਘ ਮਰਹਾਣਾ, ਪੰਡਿਤ ਜਗਤ ਰਾਮ ਹਰਿਆਣਾ ਜੱਟਾ ਹੁਸ਼ਿਆਰਪੁਰ, ਭਾਈ ਪ੍ਰਿਥੀ ਸਿੰਘ ਲਾਲੜੂ, ਭਾਈ ਪਿਆਰਾ ਸਿੰਘ ਲੰਗੇਰੀ ਆਦਿ ਸ਼ਾਮਿਲ ਸਨ। ਮਨੀਲਾ ਤੋਂ ਭਾਈ ਹਾਫਿਜ਼ ਅਬਦੁੱਲਾ ਜਗਰਾਓ, ਭਾਈ ਰਹਿਮਤ ਅਲੀ ਵਜੀਦ ਕੇ, ਬੀਬੀ ਗੁਲਾਬ ਕੌਰ ਬਖਸ਼ੀਵਾਲਾ, ਭਾਈ ਜਗਤ ਸਿੰਘ ਬਿੰਜਲ ਆਦਿ ਇਨਕਲਾਬੀ ਵੀ ਇਸ ਵਿੱਚ ਸਵਾਰ ਹੋ ਗਏ ਸਨ। ਨਿਧਾਨ ਸਿੰਘ ਚੁੱਘਾ ਅਤੇ ਪਿਆਰਾ ਸਿੰਘ ਲੰਗੇਰੀ ਨਾਗਾਸਾਕੀ ਉਤਰ ਗਏ ਸਨ ਅਤੇ ਉੱਥੋਂ ਇੱਕ ਹੋਰ ਜਹਾਜ਼ ਲੈ ਕੇ ਸ਼ੰਘਾਈ ਚਲੇ ਗਏ ਸਨ। ਉੱਧਰ ਬਾਬਾ ਸੋਹਣ ਸਿੰਘ ਭਕਣਾ ਵੀ ਯੋਕੋਹਾਮਾ, ਕੋਬੇ ਅਤੇ ਟੋਕੀਓ ਹੁੰਦੇ ਹੋਏ ਸ਼ੰਘਾਈ ਪੁੱਜ ਗਏ ਸਨ।
ਸ਼ੰਘਈਓ ਨੇ ਡਾਕਟਰ ਮਥਰਾ ਸਿੰਘ ਅਤੇ ਬਾਕੀ ਆਗੂਆਂ ਨਾਲ ਰਾਏ ਮਸ਼ਵਰੇ ਕੀਤੇ। ਉਸ ਵੇਲੇ ਸ਼ੰਘਈ ਵਿੱਚ ਕੁੱਲ 1100 ਦੇ ਲਗਭਗ ਭਾਰਤੀ ਕੰਮ ਕਰਦੇ ਸਨ, ਜਿਨ੍ਹਾਂ ਵਿੱਚੋਂ 80% ਤੋਂ ਵਧੇਰੇ 900 ਦੇ ਕਰੀਬ ਸਿੱਖ ਸਨ। 500 ਸਿੱਖ ਸ਼ੰਘਈ ਮਿਊਨਸਪੈਲਿਟੀ ਦੀ ਪੁਲਿਸ ਦੀ ਨੌਕਰੀ ਕਰਦੇ ਸਨ। ਇਹਨਾਂ ਉੱਤੇ ਗਦਰ ਪਾਰਟੀ ਦੇ ਪ੍ਰਚਾਰ ਦਾ ਇਤਨਾ ਅਸਰ ਹੋਇਆ ਸੀ ਕਿ ਇਹਨਾਂ ਵਿੱਚੋਂ ਤਕਰੀਬਨ 50 ਜਣੇ ਆਪਣੀਆਂ ਨੌਕਰੀਆਂ ਨੂੰ ਲੱਤਾਂ ਮਾਰ ਕੇ ਝਟਪਟ ਦੇਸ਼ ਨੂੰ ਜਾਣ ਲਈ ਤਿਆਰ ਹੋ ਗਏ ਸਨ। ਵਾਧੂ ਗੱਲ ਇਹ ਸੀ ਕਿ ਇਹਨਾਂ ਸਾਰਿਆਂ ਨੇ ਹਥਿਆਰ ਚਲਾਉਣ ਦੀ ਟ੍ਰੇਨਿੰਗ ਲਈ ਹੋਈ ਸੀ, ਜਿਸ ਕਰਕੇ ਇਸ ਜਥੇ ਦੇ ਗਦਰ ਦੀ ਮੁਹਿੰਮ ਵਿੱਚ ਸ਼ਾਮਿਲ ਹੋ ਜਾਣ ਨਾਲ ਪਾਰਟੀ ਦੇ ਆਗੂਆਂ ਦੇ ਹੌਸਲੇ ਹੋਰ ਬੁਲੰਦ ਹੋ ਗਏ ਸਨ। 5 ਸਤੰਬਰ ਨੂੰ ਸਾਨ ਫਰਾਂਸਿਸਕੋ ਤੋਂ ਦੂਸਰਾ ਜਹਾਜ਼, ਜਿਸ ਦਾ ਨਾਂ ਸਾਈਬੇਰੀਆ ਸੀ, ਚੱਲਿਆ ਅਤੇ ਯੋਕੋਹਾਮਾ ਅਤੇ ਨਾਗਾਸਾਕੀ ਹੁੰਦਾ ਹੋਇਆ ਸ਼ੰਘਈ ਪਹੁੰਚਿਆ। ਇਹ ਜਹਾਜ਼ ਸ਼ੰਘਈ ਤੱਕ ਹੀ ਸੀ। ਸ਼ੰਘਈ ਤੋਂ 15 ਅਕਤੂਬਰ ਨੂੰ ਮਸ਼ੀਮਾ ਮਾਰੂ ਜਹਾਜ਼ ਗਦਰੀਆਂ ਦਾ ਵੱਡਾ ਦਲ ਲੈ ਕੇ ਹਾਂਗਕਾਂਗ ਲਈ ਤੁਰਿਆ। ਇਸ ਜਹਾਜ਼ ਦਾ ਇੰਤਜ਼ਾਮ ਭਾਈ ਨਿਧਾਨ ਸਿੰਘ ਚੁੱਗਾ ਨੇ ਕੀਤਾ ਸੀ ਅਤੇ ਉਸਨੇ ਬਹੁਤ ਸਾਰੇ ਮੁਸਾਫਰਾਂ ਦਾ ਕਿਰਾਇਆ ਵੀ ਪੱਲਿਓਂ ਦਿੱਤਾ ਸੀ। ਇਸ ਜਹਾਜ਼ ਵਿੱਚ ਬਾਬਾ ਸੋਹਣ ਸਿੰਘ ਭਕਣਾ, ਭਾਈ ਨਿਧਾਨ ਸਿੰਘ ਚੁੱਗਾ, ਭਾਈ ਗੁੱਜਰ ਸਿੰਘ ਭਕਣਾ, ਵਰਿਆਮ ਸਿੰਘ ਅਮਲੀ ਆਦਿ ਸਵਾਰ ਸਨ। ਇਸੇ ਦੌਰਾਨ ਕੈਨੇਡਾ ਦੇ ਵਿਕਟੋਰੀਆ ਘਾਟ ਤੋਂ ਇੱਕ ਜਹਾਜ਼ ਹਾਂਗਕਾਂਗ ਲਈ ਰਵਾਨਾ ਹੋਇਆ, ਜਿਸ ਵਿੱਚ 2 ਦਰਜਨ ਦੇ ਲਗਭਗ ਗਦਰੀ ਸਵਾਰ ਹੋਏ। ਕੋਰੀਆ, ਸਾਈਬੇਰੀਆ, ਮਸ਼ੀਮਾ ਮਾਰੂ ਅਤੇ ਮੈਕਸੀਕੋ ਮਾਰੂ, ਇਹ ਸਾਰੇ ਜਹਾਜ਼ ਹਾਂਗਕਾਂਗ ਇਕੱਠੇ ਹੋ ਗਏ ਸਨ। ਉੱਧਰ ਵੈਨਕੂਵਰ ਤੋਂ ਕੈਨੇਡਾ ਮਾਰੂ ਵੀ ਹਾਂਗਕਾਂਗ ਪਹੁੰਚ ਗਿਆ ਸੀ। 1 ਜਹਾਜ਼ ਮਨੀਲਾ ਤੋਂ ਹਾਂਗਕਾਂਗ ਆਇਆ। ਇਸੇ ਤਰ੍ਹਾਂ 6 ਜਹਾਜ਼ਾਂ ਦੇ ਮੁਸਾਫਰ ਹਾਂਗਕਾਂਗ ਇਕੱਠਾ ਹੋ ਗਏ ਸਨ। ਹਾਂਗਕਾਂਗ ਆ ਕੇ ਪਿਛਲੇ ਜਹਾਜ਼ ਛੱਡਣੇ ਅਤੇ ਹੋਰ ਲੈਣੇ ਪੈਂਦੇ ਸਨ, ਪਰ ਇੱਥੋਂ ਭਾਰਤ ਦੇ ਘਾਟਾਂ ਨੂੰ ਜਾਣ ਵਾਲੇ ਜਹਾਜ਼ਾਂ ਨੂੰ ਤੋਰਨ ਵਿੱਚ ਬਹੁਤ ਜ਼ਿਆਦਾ ਦੇਰੀਆਂ ਕੀਤੀਆਂ ਗਈਆਂ। ਇਸ ਦਾ ਕਾਰਨ ਤਾਂ ਇਹ ਦੱਸਿਆ ਗਿਆ ਕਿ ਉਸ ਵੇਲੇ ਬਰਤਾਨਵੀ ਜਹਾਜ਼ਾਂ ਨੂੰ ਮਾਰ ਡਵਾਉਣ ਲਈ ਹਿੰਦ ਮਹਾਂਸਾਗਰ ਵਿੱਚ ਜਰਮਨੀ ਦਾ ਐਮਡਨ ਨਾਂ ਦਾ ਗਸ਼ਤੀ ਜਹਾਜ਼ ਗੇੜੇ ਕੱਢ ਰਿਹਾ ਸੀ, ਜਿਸ ਕਰਕੇ ਜਹਾਜ਼ਾਂ ਨੂੰ ਬਹੁਤ ਸਾਵਧਾਨੀ ਵਰਤਣੀ ਪੈਂਦੀ ਸੀ। ਪਰ ਅਸਲੀ ਕਾਰਨ ਇਹ ਸੀ ਕਿ ਅੰਗਰੇਜ਼ ਸਰਕਾਰ ਨੂੰ ਆਪਣੀਆਂ ਖੁਫੀਆ ਏਜੰਸੀਆਂ ਰਾਹੀਂ ਗਦਰੀ ਇਨਕਲਾਬੀਆਂ ਦੇ ਕਾਫਲਿਆਂ ਬਾਰੇ ਸੂਹ ਮਿਲ ਗਈ ਸੀ, ਜਿਸ ਕਰਕੇ ਸਰਕਾਰ ਨੇ ਇਹਨਾਂ ਗਦਰੀਆਂ ਨੂੰ ਜਿੰਨਾ ਚਿਰ ਹੋ ਸਕੇ ਰਾਹਾਂ ਵਿੱਚ ਡੱਕੀ ਰੱਖਣ ਦੀ ਰਣਨੀਤੀ ਅਪਣਾ ਲਈ ਸੀ, ਤਾਂ ਜੋ ਉਹਨਾਂ ਦੇ ਭਾਰਤ ਪਹੁੰਚਣ ਤੱਕ ਉਹਨਾਂ ਨੂੰ ਘਾਟਾਂ ਉੱਤੇ ਹੀ ਦਬੋਚ ਲੈਣ ਦੇ ਪੁਖਤਾ ਇੰਤਜ਼ਾਮ ਕੀਤੇ ਜਾ ਸਕਣ। ਇਸ ਵਜ੍ਹਾ ਕਰਕੇ ਗਦਰੀ ਸੰਗਰਾਮੀਆਂ ਨੂੰ ਹਾਂਗਕਾਂਗ ਕਈ ਹਫ਼ਤਿਆਂ ਤੱਕ ਰੁਕਣਾ ਪਿਆ। ਹਾਂਗਕਾਂਗ ਦਾ ਗੁਰਦੁਆਰਾ 2-3 ਸਾਲਾਂ ਤੋਂ ਇਨਕਲਾਬੀ ਸਰਗਰਮੀਆਂ ਦਾ ਅਹਿਮ ਕੇਂਦਰ ਬਣਿਆ ਹੋਇਆ ਸੀ। ਹੁਣ ਜਦ ਅਮਰੀਕਾ, ਕੈਨੇਡਾ, ਚੀਨ, ਜਪਾਨ ਅਤੇ ਫਿਲੀਪੀਨ ਤੋਂ ਸੈਂਕੜਿਆਂ ਦੀ ਗਿਣਤੀ ਵਿੱਚ ਮਰਜੀਵੜੇ ਹਾਂਗਕਾਂਗ ਇਕੱਠੇ ਹੋ ਗਏ ਸਨ, ਤਾਂ ਹਾਂਗਕਾਂਗ ਇੱਕ ਤਰ੍ਹਾਂ ਨਾਲ ਜੰਗ ਲਈ ਕੂਚ ਕਰ ਰਹੀਆਂ ਜੋਸ਼ੀਲੀਆਂ ਫੌਜਾਂ ਦੇ ਗੜ੍ਹ ਦਾ ਨਜ਼ਾਰਾ ਪੇਸ਼ ਕਰਨ ਲੱਗਾ ਸੀ। ਹਰ ਰੋਜ਼ ਗੁਰਦੁਆਰੇ ਅੰਦਰ ਦੀਵਾਨ ਸੱਜਦੇ ਅਤੇ ਇੱਕ ਤੋਂ ਵੱਧ ਕੇ ਪ੍ਰਵੀਨ ਬੁਲਾਰੇ ਹਾਜ਼ਰ ਸਰੋਤਿਆਂ ਨੂੰ ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਜਾਨਾਂ ਕੁਰਬਾਨ ਕਰਨ ਲਈ ਪ੍ਰੇਰਿਤ ਅਤੇ ਉਤੇਜਿਤ ਕਰਦੇ। ਹਰ ਕੋਈ ਦੇਸ਼ ਪਹੁੰਚਣ ਲਈ ਇੱਕ ਦੂਸਰੇ ਨਾਲੋਂ ਕਾਹਲਾ ਪਿਆ ਹੋਇਆ ਸੀ। ਭਾਈ ਕਰਤਾਰ ਸਿੰਘ ਸਰਾਭਾ ਨੇ ਭਾਰਤ ਸਰਕਾਰ ਦੀਆਂ ਖੁਫੀਆ ਏਜੰਸੀਆਂ ਨੂੰ ਝਕਾਨੀ ਦੇਣ ਲਈ ਹਾਂਗਕਾਂਗ ਤੋਂ ਸਿੱਧਾ ਹਿੰਦੁਸਤਾਨ ਜਾਣ ਦੀ ਬਜਾਏ ਕੋਲੰਬੋ ਦੇ ਰਸਤੇ ਭਾਰਤ ਪਹੁੰਚਣ ਵਾਲਾ ਅਸਿੱਧਾ ਰਸਤਾ ਚੁਣਿਆ ਸੀ। ਇਹ ਰਾਹ ਉਸ ਵੇਲੇ ਤੱਕ ਪੂਰਾ ਸੁਰੱਖਿਅਤ ਸੀ। ਉਹ ਹਾਂਗਕਾਂਗ ਤੋਂ ਇੰਨੇ ਗੁਪਤ ਢੰਗ ਨਾਲ ਚੱਲਿਆ ਸੀ ਕਿ ਅੰਗਰੇਜ਼ ਸਰਕਾਰ ਦੀਆਂ ਸੂਹੀਆਂ ਏਜੰਸੀਆਂ ਨੂੰ ਇਸ ਦੀ ਰਤੀ ਭਣਕ ਨਹੀਂ ਪਈ ਸੀ। ਬਾਅਦ ਵਿੱਚ ਜਾ ਕੇ ਜਦੋਂ ਗਦਰ ਦਾ ਯਤਨ ਅਸਫਲ ਹੋ ਗਿਆ ਸੀ ਅਤੇ ਸਾਰੇ ਪ੍ਰਮੁੱਖ ਆਗੂ ਗ੍ਰਿਫਤਾਰ ਕਰ ਲਏ ਗਏ ਸਨ, ਤਾਂ ਉਦੋਂ ਵੀ ਸਰਕਾਰ ਦੀਆਂ ਪੜਤਾਲੀਆਂ ਏਜੰਸੀਆਂ ਪੂਰੀ ਵਾਹ ਲਾਉਣ ਦੇ ਬਾਵਜੂਦ ਉਸ ਜਹਾਜ਼ ਦਾ ਪਤਾ ਨਹੀਂ ਜਾਣ ਸਕੀਆਂ ਜਿਸ ਰਾਹੀਂ ਉਹ ਹਾਂਗਕਾਂਗ ਤੋਂ ਕੋਲੰਬੋ ਪਹੁੰਚਿਆ ਸੀ। ਗਦਰ ਪਾਰਟੀ ਦੇ ਆਗੂਆਂ ਨੇ ਜਿੰਨੀ ਕਾਹਲੀ ਹੋ ਸਕੀ ਹਾਂਗਕਾਂਗ ਤੋਂ ਦੇਸ਼ ਭਗਤਾਂ ਨੂੰ ਵੱਖ ਵੱਖ ਜਹਾਜ਼ਾਂ ਰਾਹੀਂ ਭਾਰਤ ਨੂੰ ਤੋਰਨ ਦੇ ਇੰਤਜ਼ਾਮ ਕੀਤੇ। ਤੋਸ਼ਾ ਮਾਰੂ, ਮਸ਼ੀਮਾ ਮਾਰੂ, ਫੁਸਾਂਗ, ਲੇਸਾਂਗ, ਫਾਨਸਾਂਗ, ਨਾਮਸਾਂਗ, ਲਾਮਾ, ਕਟਾਣੂ ਮਾਰੂ ਆਦਿ ਜਹਾਜ਼ ਅੱਗੜ ਪਿੱਛੜ ਹਾਂਗਕਾਂਗ ਤੋਂ ਕਲਕੱਤੇ, ਮਦਰਾਸ ਜਾਂ ਕੋਲੰਬੋ ਜਾਣ ਲਈ ਰਵਾਨਾ ਹੋਏ। ਗਦਰੀ ਸੰਗਰਾਮੀਆਂ ਨੂੰ ਭਾਰਤ ਜਾ ਕੇ ਗਦਰ ਮਚਾਉਣ ਦਾ ਇੰਨਾ ਚਾਅ ਚੜਿਆ ਹੋਇਆ ਸੀ ਕਿ ਉਹ ਜਹਾਜ਼ਾਂ ਅੰਦਰ ਜਕਾਰੇ ਛੱਡਦੇ ਅਤੇ ਲਲਕਾਰੇ ਮਾਰਦੇ ਆਏ।
ਜਹਾਜ਼ਾਂ ਦੇ ਅੰਦਰ ਹਰ ਵੇਲੇ ਕਾਨਫਰੰਸਾਂ ਵਾਲਾ ਮਾਹੌਲ ਬਣਿਆ ਰਹਿੰਦਾ ਸੀ। ਗਦਰ ਅਖਬਾਰ ਵਿੱਚੋਂ ਸੰਗਤੀ ਰੂਪ ਵਿੱਚ ਲੇਖ ਪੜ੍ਹ ਕੇ ਸੁਣਾਏ ਜਾਂਦੇ ਅਤੇ ਗਦਰ ਦੀ ਗੂੰਜ ਵਿੱਚੋਂ ਜੋਸ਼ੀਲੀਆਂ ਕਵਿਤਾਵਾਂ ਗਾਈਆਂ ਜਾਂਦੀਆਂ ਸਨ। ਰਾਹ ਵਿੱਚ ਜਿਹੜੇ ਵੀ ਘਾਟ ਉੱਤੇ ਜਹਾਜ਼ ਰੁਕਦਾ ਸੀ, ਸਾਰੇ ਮੁਸਾਫਿਰ ਉਤਰ ਕੇ ਗੁਰਦੁਆਰੇ ਵਿੱਚ ਇਕੱਠੇ ਹੋ ਜਾਂਦੇ ਸਨ ਅਤੇ ਜਿੰਨੇ ਦਿਨ ਜਹਾਜ਼ ਰੁਕਿਆ ਰਹਿੰਦਾ, ਉਨੇ ਦਿਨ ਗੁਰਦੁਆਰਿਆਂ ਵਿੱਚ ਨੇਮ ਨਾਲ ਦੀਵਾਨ ਸੱਜਦੇ ਰਹਿੰਦੇ। ਇਹਨਾਂ ਦੀਵਾਨਾਂ ਵਿੱਚ ਅੰਗਰੇਜ਼ ਸਰਕਾਰ ਵੱਲੋਂ ਟਾਪੂਆਂ ਵਿੱਚ ਤੈਨਾਤ ਕੀਤੇ ਸਿੱਖ ਫੌਜੀ ਅਤੇ ਪੁਲਸੀਏ ਵੀ ਸ਼ਾਮਿਲ ਹੁੰਦੇ। ਇਸ ਤਰੀਕੇ ਨਾਲ ਜਹਾਜ਼ ਜਿੱਥੋਂ ਦੀ ਵੀ ਲੰਘੇ ਉੱਥੇ ਇਨਕਲਾਬੀ ਮਾਹੌਲ ਸਿਰਜਦੇ ਗਏ। ਸਾਮਰਾਜੀ ਪੇਸ਼ਬੰਦੀਆਂ। ਬਰਤਾਨਵੀ ਸਾਮਰਾਜ ਦੀਆਂ ਸੂਈਆਂ ਏਜੰਸੀਆਂ ਅਮਰੀਕਾ ਅਤੇ ਕੈਨੇਡਾ ਅੰਦਰ ਗਦਰ ਪਾਰਟੀ ਦੀਆਂ ਸਰਗਰਮੀਆਂ ਉੱਤੇ ਲੰਮੇ ਚਿਰ ਤੋਂ ਤਿੱਖੀ ਨਜ਼ਰ ਰੱਖ ਰਹੀਆਂ ਸਨ। ਬਰਤਾਨਵੀ ਅਤੇ ਕੈਨੇਡੀਅਨ ਸਰਕਾਰਾਂ ਨੇ ਰਲ ਕੇ ਗਦਰ ਪਾਰਟੀ ਦੀ ਰਿਪੋਰਟਿੰਗ ਦਾ ਸਾਂਝਾ ਸਿਲਸਿਲਾ ਚਾਲੂ ਕਰ ਲਿਆ ਸੀ। ਸਾਨ ਫਰਾਂਸਿਸਕੋ ਵਿਖੇ ਬਰਤਾਨਵੀ ਕੌਂਸਲ ਜਨਰਲ ਉੱਥੋਂ ਭਾਰਤ ਲਈ ਰਵਾਨਾ ਹੋਣ ਵਾਲਿਆਂ ਦੀ ਸੂਚੀ ਕੈਨੇਡੀਅਨ ਗਵਰਨਰ ਜਨਰਲ ਨੂੰ ਭੇਜਦਾ ਸੀ। ਭਾਰਤ ਸਰਕਾਰ ਵੱਲੋਂ ਕੈਨੇਡਾ ਵਿਸ਼ੇਸ਼ ਤੌਰ 'ਤੇ ਤੈਨਾਤ ਕੀਤਾ ਗਿਆ ਬਦਨਾਮ ਜਸੂਸ ਵਿਲੀਅਮ ਹੌਪਕਿਨਸਨ ਇਸ ਸੂਚੀ ਦੀ ਪਛਾਣ ਕਰਦਾ ਸੀ ਅਤੇ ਫਿਰ ਤਾਰ ਦੇ ਜ਼ਰੀਏ ਭਾਰਤ ਸਰਕਾਰ ਨੂੰ ਸ਼ੱਕੀ ਗਦਰੀਆਂ ਦੇ ਨਾਂ ਅਤੇ ਸਰਨਾਵੇ ਭੇਜ ਦਿੰਦਾ ਸੀ। ਦਿੱਲੀ ਅੰਦਰ ਕ੍ਰਿਮੀਨਲ ਇੰਟੈਲੀਜੈਂਸ ਦੇ ਡਾਇਰੈਕਟਰ ਸੀ ਆਰ ਕਲੈਵੀਲੈਂਡ ਨਾਲ ਵੀ ਉਸਦਾ ਸਿੱਧਾ ਰਾਬਤਾ ਬਣ ਗਿਆ ਸੀ। ਉਸ ਦੀ ਨਿਸ਼ਾਨਦੇਹੀ ਅਤੇ ਪ੍ਰਮੁੱਖ ਗਦਰੀਆਂ ਨੂੰ ਭਾਰਤ ਪਹੁੰਚਣ ਅਤੇ ਬੰਦਰਗਾਹਾਂ 'ਤੇ ਹੀ ਕਾਬੂ ਕਰ ਲਿਆ ਗਿਆ ਸੀ। ਮਾੜੇ ਭਾਗਾਂ ਨੂੰ ਉਸ ਵੇਲੇ ਪੰਜਾਬ ਅੰਦਰ ਬਸਤੀਵਾਦੀ ਪ੍ਰਸ਼ਾਸਨ ਦਾ ਮੁਖੀ ਲੈਫਟੀਨੈਂਟ ਗਵਰਨਰ ਮਾਈਕਲ ਅਡਵਾਇਰ ਸੀ। ਉਹ ਬੇਹੱਦ ਚੁਕੰਨਾ ਅਤੇ ਪ੍ਰਵੀਨ ਪ੍ਰਸ਼ਾਸਕ ਸੀ। ਉਸਨੇ ਪੰਜਾਬ ਦੇ ਤਿੰਨੋਂ ਧਾਰਮਿਕ ਭਾਈਚਾਰਿਆਂ ਦੇ ਪਤਵੰਤਿਆਂ ਨਾਲ ਗੂੜਾ ਮੇਲਜੋਲ ਬਣਾ ਰੱਖਿਆ ਸੀ, ਜਿਨ੍ਹਾਂ ਰਾਹੀਂ ਉਸ ਨੂੰ ਰਾਜ ਅੰਦਰਲੇ ਸਾਰੇ ਰਾਜਸੀ ਰੁਝਾਨਾਂ ਅਤੇ ਸਰਗਰਮੀਆਂ ਦੀ ਖਬਰ ਮਿਲਦੀ ਰਹਿੰਦੀ ਸੀ। ਇਹ ਪਤਵੰਤੇ ਉਸ ਦੀਆਂ ਅੱਖਾਂ ਅਤੇ ਕੰਨ ਸਨ। ਉਸ ਨੂੰ ਗਦਰ ਲਹਿਰ ਬਾਰੇ ਸਭ ਤੋਂ ਪਹਿਲੀ ਖਬਰ ਲੁਧਿਆਣੇ ਦੇ ਸਰਦਾਰ ਗੱਜਣ ਸਿੰਘ ਰਾਹੀਂ ਦਸੰਬਰ 1913 ਵਿੱਚ ਮਿਲੀ ਸੀ। ਗਦਰ ਪਾਰਟੀ ਵੱਲੋਂ ਪੰਜਾਬ ਅੰਦਰ ਪ੍ਰਚਾਰ ਕਰਨ ਦੇ ਮੰਤਵ ਨਾਲ ਬਹੁਤ ਸਾਰੇ ਜਾਣਕਾਰ ਵਿਅਕਤੀਆਂ ਨੂੰ ਅਮਰੀਕਾ ਤੋਂ ਡਾਕ ਰਾਹੀਂ ਗਦਰ ਅਖਬਾਰ ਭੇਜਿਆ ਜਾਂਦਾ ਸੀ। ਸਰਦਾਰ ਗੱਜਣ ਸਿੰਘ ਨੂੰ ਜਦੋਂ ਅਖਬਾਰ ਦਾ ਪਹਿਲਾ ਹੀ ਅੰਕ ਮਿਲਿਆ ਤਾਂ ਉਸ ਨੇ 7 ਦਸੰਬਰ 1913 ਨੂੰ ਇਹ ਅੰਕ ਹੋਰਨਾਂ ਨੂੰ ਪੜ੍ਹਾਉਣ ਦੀ ਬਜਾਏ ਸਿੱਧਾ ਪੁਲਿਸ ਦੇ ਹਵਾਲੇ ਕਰ ਦਿੱਤਾ ਸੀ। ਮਾਈਕਲ ਅਡਵਾਇਰ ਨੇ ਉਦੋਂ ਹੀ ਕੰਨ ਖੜ੍ਹੇ ਕਰ ਲਏ ਸਨ ਅਤੇ ਉਸ ਨੇ ਗਦਰ ਲਹਿਰ ਬਾਰੇ ਖੁਫੀਆ ਏਜੰਸੀਆਂ ਦੀਆਂ ਰਿਪੋਰਟਾਂ ਵੱਲ ਪੂਰਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਸੀ। ਇਸ ਕਰਕੇ ਜਿਉਂ ਹੀ ਉਸ ਨੂੰ ਅਮਰੀਕਾ ਕੈਨੇਡਾ ਅਤੇ ਪੂਰਬੀ ਟਾਪੂਆਂ ਤੋਂ ਭਾਰਤ ਲਈ ਰਵਾਨਾ ਹੋਏ ਦੇਸ਼ ਭਗਤਾਂ, ਜਿਨ੍ਹਾਂ 'ਚੋਂ ਥੋੜ੍ਹੇ ਜਿਹਾਂ ਨੂੰ ਛੱਡ ਕੇ ਬਾਕੀ ਸਾਰੇ ਸਿੱਖ ਸਨ ਦੇ ਜਥਿਆਂ ਬਾਰੇ ਪਤਾ ਲੱਗਾ ਤਾਂ ਉਸ ਨੇ ਭਾਰਤ ਦੇ ਬਸਤੀਵਾਦੀ ਪ੍ਰਸ਼ਾਸਨ ਕੋਲ ਗਦਰੀਆਂ ਖਿਲਾਫ ਸਖ਼ਤ ਕਾਰਵਾਈ ਕਰਨ ਲਈ ਵਿਸ਼ੇਸ਼ ਕਾਨੂੰਨ ਬਣਾਉਣ ਦੀ ਸਿਫਾਰਿਸ਼ ਕੀਤੀ ਸੀ। ਉਡਵਾਇਰ ਦੀਆਂ ਕੋਸ਼ਿਸ਼ਾਂ ਦੇ ਨਤੀਜੇ ਵਜੋਂ ਭਾਰਤ ਸਰਕਾਰ ਨੇ 5 ਸਤੰਬਰ 1914 ਨੂੰ ਇੱਕ ਵਿਸ਼ੇਸ਼ ਫਰਮਾਨ ਜਾਰੀ ਕਰਕੇ ਭਾਰਤ ਅੰਦਰ ਦਾਖਲ ਹੋਣ ਵਾਲੇ ਖਤਰਨਾਕ ਲੋਕਾਂ ਨੂੰ ਗ੍ਰਿਫਤਾਰ ਅਤੇ ਨਜ਼ਰਬੰਦ ਕਰਨ ਦੇ ਕਾਨੂੰਨੀ ਹੱਕ ਹਾਸਲ ਕਰ ਲਏ ਸਨ। ਇਨ ਗਲੈਂਸ ਇਨ ਟੂ ਇੰਡੀਆ ਆਰਡੀਨੈਂਸ ਨਾਂ ਦਾ ਇੱਕ ਫਰਮਾਨ ਰਾਹੀਂ ਭਾਰਤ ਸਰਕਾਰ ਸੂਬਾਈ ਸਰਕਾਰਾਂ ਨੂੰ ਇਹ ਅਖਤਿਆਰ ਦੇ ਸਕਦੀ ਸੀ ਕਿ ਉਹ ਸਮੁੰਦਰੀ ਜਾਂ ਜ਼ਮੀਨੀ ਰਸਤੇ ਭਾਰਤ ਵਿੱਚ ਦਾਖਲ ਹੋਣ ਵਾਲੇ ਅਣਚਾਹੇ ਵਿਅਕਤੀਆਂ ਨੂੰ ਪੁੱਛ ਪੜਤਾਲ ਲਈ ਡੱਕ ਸਕਦੀ, ਗ੍ਰਿਫਤਾਰ ਕਰ ਸਕਦੀ, ਬਿਨਾਂ ਮੁਕੱਦਮੇ ਚਲਾਏ ਜੇਲ੍ਹਾਂ ਵਿੱਚ ਨਜ਼ਰਬੰਦ ਕਰ ਸਕਦੀ ਜਾਂ ਪਿੰਡ ਦੀ ਜੂਹ ਅੰਦਰ ਰਹਿਣ ਦਾ ਹੁਕਮ ਚਾੜ ਸਕਦੀ ਸੀ। ਬਾਹਰੋਂ ਸਮੁੰਦਰੀ ਜਹਾਜ਼ਾਂ ਦੇ ਜ਼ਰੀਏ ਭਾਰਤ ਆਉਣ ਵਾਲੇ ਗਦਰੀ, ਕਿਉਂਕਿ ਮੁੱਖ ਤੌਰ 'ਤੇ ਹੀ ਪੰਜਾਬੀ ਸਨ, ਜਿਨ੍ਹਾਂ ਦੇ ਕਲਕੱਤਾ ਥਾਣੀ ਭਾਰਤ ਵਿੱਚ ਦਾਖਲ ਹੋਣ ਦੀ ਵੱਧ ਸੰਭਾਵਨਾ ਸੀ। ਇਸ ਕਰਕੇ ਇਸ ਫਰਮਾਨ ਦੇ ਅਖਤਿਆਰ ਪਹਿਲਾਂ ਬੰਗਾਲ ਅਤੇ ਪੰਜਾਬ ਦੀਆਂ ਸਰਕਾਰਾਂ ਨੂੰ ਦਿੱਤੇ ਗਏ। ਬੰਗਾਲ ਦੀ ਸਰਕਾਰ ਪੰਜਾਬ ਪੁਲਿਸ ਦੀ ਸਹਾਇਤਾ ਨਾਲ ਕਲਕੱਤੇ ਆਏ ਹਿੰਦੀਆਂ ਨੂੰ ਜਹਾਜ਼ ਉੱਤੇ ਹੀ ਘੇਰ ਲੈਂਦੀ, ਹਰ ਮੁਸਾਫਿਰ ਦਾ ਆਉਣ ਅਤੇ ਜਾਣ ਦਾ ਠਿਕਾਣਾ ਪੁੱਛਦੀ, ਸਾਰੇ ਮੁਸਾਫਿਰਾਂ ਦੀ ਤਲਾਸ਼ੀ ਲਈ ਜਾਂਦੀ ਅਤੇ ਪੰਜਾਬ ਪੁਲਿਸ ਨੂੰ ਜਿਹੜੇ ਮੁਸਾਫਿਰ ਬਾਰੇ ਜ਼ਰਾ ਜਿੰਨਾ ਵੀ ਸ਼ੱਕ ਹੁੰਦਾ ਉਸ ਨੂੰ ਪੁਲਿਸ ਦੇ ਪੈਰੇ ਹੇਠ ਲੁਧਿਆਣੇ ਭੇਜ ਦਿੱਤਾ ਜਾਂਦਾ। ਮੁਸਾਫਿਰਾਂ ਦੀ ਪੁੱਛਗਿੱਛ ਕਰਨ ਲਈ ਲੁਧਿਆਣੇ ਦੇ ਜੈਲ ਘਰ ਨੂੰ ਅੱਡਾ ਬਣਾਇਆ ਗਿਆ ਸੀ। ਗਦਰੀਆਂ ਦੀ ਪੁੱਛ ਪੜਤਾਲ ਕਰਨ ਦਾ ਕਾਰਜ ਪੰਜਾਬ ਦੀ CID ਦੇ ਆਲਾ
अंग्रेज अफसर नूं सौंपिया गया सी। जिहड़े दो देश भगत भारत अंदर पार्टी का काम चलाउण लई पहलां देश भेजे गए सन, उन्हां नूं जदों सरकार दे इन्हां कदमां दी सूह मिल गई तां उन्हां विचों इक भाई गाधा सिंह देश नूं परत रहे गदरियां नूं खबरदार करन लई उसे वेले शंघाई चला गया। उसने शंघाई तो भारत नूं चलन दीआं तैयारियां कर रहे गदरियां नूं सरकार दीआं उपरोक्त सरगर्मियां बारे चुकन्ने कर दिता। यह पता चलन नाल भाई निधान सिंह चुग्गा ने सब घाटा उत्ते तारां खड़का दित्तियां कि हांगकांग तलाशी हो जानी है अते कलकत्ते सारिआं दी करड़ी पुछ पड़ताल होनी है। इस ते सब गदरी सावधान हो गए ते हथियार पत्ता ते होर लड़ींदियां चीज़ां मलाहां नाल रल के लुका छुपा लईआं। पते सरनामे अते गदर दीआं गूंजां दीआं कवितावां जबानी याद कर लईआं। वाधू समान किताबां अते कागज़ पत्ते आदि समुंदर विच सुट दित्ते। पुलिस दी पुछगिछ दे जवाब इक दूजे दी मदद नाल घड़ लए गए। बहुत सारे गदरी लीडर इन्हां जवाबां दी चातरी करके गिरफ्तारी अते नज़रबंदी तों बच गए। कई गदरी कलकत्ते दा राह छड के हांगकांग तों मद्रास जां कोलंबो नूं चले गए। सरकार नूं गदरियां दे इन्हां रस्तियां राहीं आउण दी सूह बहुत पछड़ के अक्तूबर महीने दे अखीर विच जा के मिली। उदों तक बहुत सारे इनकलाबी इन्हां रस्तियां राहीं बच बचा के पंजाब पहुँच गए सन। भाई करतार सिंह सराभा अते उन्हां दे साथी 15-16 सितंबर नूं कोलंबो दे घाट ते उतरे सन। उत्थों ओह किश्ती राहीं भारत दे दक्षणी सिरे ते पंबन टापू दी दक्षणी पूर्वी कन्नी उत्ते स्थित धनुषकौड़ी नां दे तीर्थ स्थान ते जा पहुँचे। उस वेले धनुषकौड़ी नूं मद्रास नाल जोड़दी रेल पटड़ी हुंदी सी। दसंबर 1964 विच इक भयंकर समुंदरी तूफान इस पटड़ी नूं वहा के नाल लै गया। इह पटड़ी उस तों बाद मुड़ के चालू नहीं हो सकी। सराभा अते रघुवीर दयाल गुप्ता ने धनुषकौड़ी दे रेलवे स्टेशन तों गड्डी फड़ी अते मद्रास अपड़ गए। करतार सिंह सराभा उत्थों रेल गड्डी राहीं सिद्धा लुधियाणे चला गया। रघुवीर दयाल दा की बनिया इस दा किते भी कोई जिक्र नहीं मिलदा। जैक नां दा जिहड़ा अमरीकी गोरा सराभे नाल कोलंबो तक पहुँच गया सी उस कोल लोड़ींदे कागज पत्तर ना होण करके उस नूं भारत विच दाखिल होण दी इजाजत नहीं मिली सी, जिस करके ओह भारे मन नाल कोलंबो तों अमरीका नूं मुड़ गया। बज बज घाट दा खूनी साका। अंग्रेज सरकार वालों जारी किए फरमान का कहर सब तो पहला कामागाटा मारू जहाज के बदनसीब सिख मुसाफर उत्ते ढठा। सिंगापुर के गवर्नर ने भारत सरकार नूं तार भेजे कि कामागाटा मारू जहाज के 19 सितंबर नूं सिंगापुर के घाट तो कलकत्ते लई रवाना होने की खबर दे दित्ती सी। खबर मिलदिया ही केंद्रीय CID अते पंजाब सरकार दी CID दे नामी अफसर ने रल के जहाज के मुसाफरां नाल सिंजण दीआं तैयारियां कर लईआं सन। सरकार नूं इह खदशा सी कि जेकर इह जहाज के मुसाफरां नूं पंजाब जां कलकत्ते विच खुले फिरन दा मौका मिल गया तां उह अपनी दुख भरी विथ्या सुना के लोकां नूं अंग्रेज सरकार दे विरुद्ध कर देणगे। इस करके सरकार ने इह प्लैन बनाई कि सरदार गुरदित्त सिंह अते उसदे थोड़े जिहे पक्के हिमायतियां नूं जहाज तों उतारन तों पहलां ही गिरफ्तार करके पुलिस दे पैरे हेठ लुधियाने पुछ पड़ताल लई लिजाया जावे अते बाकी दे मुसाफरां नूं इक विशेष गड्डी विच बिठा के सरकारी खर्चे ते घरों घरी पहुँचा दिता जावे। इस मंतव लई जहाज नूं घाट उत्ते लगन तों पहलां ही समुंदर विच 6 मील दूर हुंगली दरिया दे मुहाण ते कालपी नां दे स्थान ते डक लिया गया। 26 सितंबर नूं जहाज खड़ा हुंदिया ही पुलिस दगड़ दगड़ करदी जहाज विच चढ़ गई अते सारियां थावां उत्ते पहरे ला दित्ते गए। अगली सवेर पंजाब तों विशेष तौर ते पहुंचे पुलिस अते CID महकमियां दे आला अफसर किश्ती राहीं जहाज विच चढ़ गए। 2 दिन अते 2 रातां जहाज दी फरोला फरोली चलदी रही। 29 सितंबर नूं जहाज नूं उत्थों तोर के कलकत्ता तों 17 मील थले बज बज घाट ते लिजाया गया, जिथे मुसाफरां नूं पुलिस दी निगरानी हेठ पंजाब लै के जाण वास्ते इक विशेष रेल गड्डी खड़ी कीती गई। जहाज उत्ते उस वेले 2 बच्चियां समेत कुल 321 मुसाफिर सन।
ਮੁਸਾਫਰਾਂ ਨੇ ਰਾਏ ਕਰਕੇ ਇਹ ਫੈਸਲਾ ਕਰ ਲਿਆ ਕਿ ਉਹ ਸਰਕਾਰੀ ਗੱਡੀ ਵਿੱਚ ਨਹੀਂ ਬੈਠਣਗੇ ਅਤੇ ਆਪਣੀ ਆਜ਼ਾਦ ਇੱਛਾ ਮੁਤਾਬਕ ਜਹਾਜ਼ ਤੋਂ ਉਤਰ ਕੇ ਕਲਕੱਤੇ ਦੇ ਗੁਰਦੁਆਰਾ ਸਾਹਿਬ ਜਾਣਗੇ, ਜਿੱਥੋਂ ਅਗਲੀ ਸਵੇਰ ਕਾਰਵਾਈ ਬਾਰੇ ਸੋਚ ਸਮਝ ਕੇ ਫੈਸਲਾ ਕੀਤਾ ਜਾਵੇਗਾ। ਜਹਾਜ਼ ਵਿੱਚ ਸਵਾਰ 17 ਮੁਸਲਮਾਨਾਂ ਨੇ ਮੁਸਲਿਮ ਅਫਸਰਾਂ ਦੇ ਕਹਿਣ 'ਤੇ ਸਰਕਾਰੀ ਰੇਲ ਗੱਡੀਆਂ ਵਿੱਚ ਚੜ੍ਹਨਾ ਮੰਨ ਲਿਆ, ਪਰ ਸਿੱਖ ਮੁਸਾਫਰਾਂ ਨੇ ਸਰਕਾਰੀ ਈਨ ਮੰਨਣ ਤੋਂ ਦ੍ਰਿੜ ਇਨਕਾਰ ਕਰ ਦਿੱਤਾ। ਪੁਲਿਸ ਅਫਸਰਾਂ ਨੇ ਮੁਸਾਫਰਾਂ ਨੂੰ ਜ਼ਬਰਦਸਤੀ ਉਤਾਰਨ ਦਾ ਯਤਨ ਕੀਤਾ। ਇੱਕ ਅਫਸਰ ਪਿਸਤੌਲ ਤਾਣ ਕੇ ਖਲੋ ਗਿਆ। ਪੁਲਿਸ ਦੇ ਸਿਪਾਹੀਆਂ ਨੇ ਬੰਦੂਕਾਂ ਸੂਤ ਲਈਆਂ। ਮੁਸਾਫਰਾਂ ਨੂੰ 15 ਮਿੰਟ ਦੀ ਮੌਲਤ ਦਿੱਤੀ ਗਈ। ਅਖੀਰ ਮੁਸਾਫਰਾਂ ਨੇ ਆਪਣੀ ਸਲਾਹ ਕਰਕੇ ਜਹਾਜ਼ ਤੋਂ ਉਤਰਨਾ ਪ੍ਰਵਾਨ ਕਰ ਲਿਆ। ਉਹਨਾਂ ਦਾ ਪਲੈਨ ਇਹ ਸੀ ਕਿ ਉਹ ਰੇਲ ਗੱਡੀ ਵਿੱਚ ਚੜ੍ਹਨ ਦੀ ਬਜਾਏ ਕਲਕੱਤੇ ਵੱਲ ਚਾਲੇ ਪਾ ਦੇਣਗੇ, ਜਹਾਜ਼ ਉੱਤੋਂ ਫਟਾ ਘਾਟ 'ਤੇ ਲਾ ਦਿੱਤਾ ਗਿਆ ਅਤੇ ਮੁਸਾਫਿਰ ਇੱਕ ਇੱਕ ਕਰਕੇ ਉਤਰਨ ਲੱਗ ਪਏ। ਕਿਸੇ ਮੁਸਾਫਿਰ ਨੂੰ ਆਪਣਾ ਸਮਾਨ ਨਹੀਂ ਚੁੱਕਣ ਦਿੱਤਾ ਗਿਆ ਅਤੇ ਆਖਿਆ ਗਿਆ ਕਿ ਉਹ ਸਮਾਨ ਆਪੇ ਤੁਹਾਡੇ ਪਾਸ ਆ ਜਾਵੇਗਾ। ਪਰ ਮੁਸਾਫਰਾਂ 'ਚੋਂ ਇੱਕ ਸ਼ਰਧਾਲੂ ਨੇ ਪੂਰੇ ਅਦਬ ਸਤਿਕਾਰ ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਆਪਣੇ ਸਿਰ 'ਤੇ ਟਿਕਾ ਲਈ ਅਤੇ ਇੱਕ ਇੱਕ ਕਰਕੇ ਸਾਰੇ ਮੁਸਾਫਿਰ ਹੇਠਾਂ ਉੱਤਰ ਆਏ। ਲਾਗੇ ਹੀ ਸੱਜੇ ਹੱਥ ਸਾਹਮਣੇ ਬਜਬਜ ਘਾਟ ਦਾ ਰੇਲਵੇ ਸਟੇਸ਼ਨ ਸੀ, ਜਿੱਥੇ ਮੁਸਾਫਰਾਂ ਨੂੰ ਲਿਜਾਣ ਵਾਲੀ ਸਰਕਾਰੀ ਰੇਲ ਗੱਡੀ ਖੜ੍ਹੀ ਕੀਤੀ ਹੋਈ ਸੀ। ਅਫਸਰਾਂ ਨੇ ਮੁਸਾਫਰਾਂ ਨੂੰ ਗੱਡੀ ਚੜ੍ਹਨ ਦਾ ਹੁਕਮ ਦਿੱਤਾ, ਪਰ ਮੁਸਾਫਰ ਕਿਸੇ ਵੀ ਕੀਮਤ 'ਤੇ ਗੱਡੀ ਚੜ੍ਹਨਾ ਨਹੀਂ ਚਾਹੁੰਦੇ ਸਨ। ਗੱਡੀ ਪਲੇਟਫਾਰਮ 'ਤੇ ਖੜ੍ਹੀ ਚੀਕਾਂ ਮਾਰ ਰਹੀ ਸੀ। ਮੁਸਾਫਰਾਂ ਦੀ ਪੁਲਿਸ ਅਫਸਰਾਂ ਨਾਲ ਕਾਫ਼ੀ ਤੂੰ ਤੂੰ ਮੈਂ ਮੈਂ ਹੋਈ। ਉਹ ਗੱਡੀ ਚੜ੍ਹਨ ਦੀ ਥਾਂ ਸੜਕ ਦੇ ਰਸਤੇ ਪੈਦਲ ਚੱਲ ਕੇ ਕਲਕੱਤੇ ਜਾਣ ਦੀ ਜਿੱਦ ਕਰਨ ਲੱਗੇ। ਉਹਨਾਂ ਨੇ ਅਫਸਰਾਂ ਨੂੰ ਆਪਣਾ ਇਹ ਅੰਤਿਮ ਫੈਸਲਾ ਸੁਣਾ ਦਿੱਤਾ ਕਿ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲੈ ਕੇ ਕਲਕੱਤੇ ਜਾਣਗੇ ਅਤੇ ਉੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਦੁਆਰੇ ਵਿੱਚ ਬਿਰਜਮਾਨ ਕਰਕੇ ਆਪਣੀ ਮਰਜ਼ੀ ਨਾਲ ਪੰਜਾਬ ਜਾਣਗੇ। ਮੁਸਾਫਰ ਦੁਪਹਿਰੇ ਕੋਈ 2 ਕੁ ਵਜੇ ਜਹਾਜ਼ ਵਿੱਚੋਂ ਉਤਰੇ ਸਨ ਅਤੇ ਉਹਨਾਂ ਨੇ ਸਟੇਸ਼ਨ ਤੋਂ ਬਾਹਰ ਮੈਦਾਨ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਅਫਸਰਾਂ ਅਤੇ ਪੁਲਿਸ ਵਾਲੇ ਡੋਰ ਭੋਰ ਹੋਏ ਦੇਖਦੇ ਰਹੇ। ਅਖੀਰ 3-4 ਵਜੇ ਦੇ ਕਰੀਬ ਮੁਸਾਫਰਾਂ ਨੇ ਆਪਸੀ ਸਲਾਹ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਚੁੱਕੀ ਅਤੇ ਜਲੂਸ ਦੀ ਸ਼ਕਲ ਵਿੱਚ ਸ਼ਬਦ ਪੜ੍ਹਦਿਆਂ ਕਲਕੱਤੇ ਨੂੰ ਜਾਣ ਵਾਲੀ ਸੜਕ ਉੱਤੇ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਅਫਸਰਾਂ ਨੇ ਅੱਗੇ ਹੋ ਕੇ ਘੇਰਿਆ, ਸਮਝਾਇਆ ਅਤੇ ਤਾੜਿਆ ਕਿ ਸਰਕਾਰ ਦਾ ਹੁਕਮ ਮੰਨੋ ਅਤੇ ਗੱਡੀ ਉੱਤੇ ਚੜ੍ਹ ਜਾਓ। ਪੁਲਿਸ ਨੇ ਦਬਾਅ ਪਾ ਕੇ 59 ਕੁ ਆਦਮੀਆਂ, ਜਿਨ੍ਹਾਂ ਵਿੱਚ 1 ਔਰਤ ਅਤੇ 2 ਬੱਚੇ ਸਨ, ਨੂੰ ਜ਼ਬਰਦਸਤੀ ਗੱਡੀ ਵਿੱਚ ਚਾੜ੍ਹ ਲਿਆ। ਗੱਡੀ ਉਸੇ ਵੇਲੇ ਪੰਜਾਬ ਨੂੰ ਤੋਰ ਦਿੱਤੀ ਗਈ। ਬਾਕੀ 260 ਮੁਸਾਫਿਰ ਪੁਲਿਸ ਦਾ ਘੇਰਾ ਤੋੜ ਕੇ ਕਲਕੱਤੇ ਨੂੰ ਚੱਲ ਪਏ। ਜਦੋਂ ਮੁਸਾਫਿਰ ਸਟੇਸ਼ਨੋਂ ਨਿਕਲ ਤੁਰੇ ਤਾਂ ਅਫਸਰਾਂ ਨੇ ਜਲੂਸ ਨੂੰ ਅੱਗੇ ਹੋ ਕੇ ਰੋਕਿਆ। ਪੰਜਾਬ ਪੁਲਿਸ ਦਾ ਹੰਕਾਰਿਆ ਹੋਇਆ ਸੁਪਰੀਡੈਂਟ ਡੀ ਪੈਂਟਰੀ ਪਿਸਤੌਲ ਤਾਣ ਕੇ ਜਲੂਸ ਦੇ ਅੱਗੇ ਖੜੋ ਗਿਆ ਅਤੇ ਮੁਸਾਫਰਾਂ ਨੂੰ ਧਮਕਾਉਣ ਲੱਗਾ। ਪਰ ਮੁਸਾਫਰਾਂ ਨੇ ਡਰਨ ਦੀ ਥਾਂ ਆਪਣੀਆਂ ਛਾਤੀਆਂ ਨੰਗੀਆਂ ਕਰ ਲਈਆਂ ਅਤੇ ਪੁਲਿਸ ਨੂੰ ਗੋਲੀ ਚਲਾਉਣ ਲਈ ਵੰਗਾਰਿਆ। ਪੁਲਿਸ ਅਫਸਰਾਂ ਦਾ ਅਜਿਹੇ ਸਿਰਲੱਥਾਂ ਨਾਲ ਕਦੇ ਵਾਹ ਨਹੀਂ ਸੀ ਪਿਆ, ਇਸ ਕਰਕੇ ਉਹ ਠਠੰਬਰ ਗਏ। ਪੈਂਟਰੀ ਨੇ ਤਾਣਿਆ ਹੋਇਆ ਪਿਸਤੌਲ ਨੀਵਾਂ ਕਰ ਲਿਆ ਅਤੇ ਜਲੂਸ ਦੇ ਰਾਹ ਤੋਂ ਪਾਸੇ ਹਟ ਕੇ ਖਲੋ ਗਿਆ। ਇਸ ਤਰ੍ਹਾਂ ਜਲੂਸ ਰਵਾ ਰਵਾ ਕਲਕੱਤੇ ਨੂੰ ਤੁਰੀ ਗਿਆ। ਪੁਲਿਸ ਵਾਲੇ ਕੋਈ ਚਾਰਾ ਨਾ ਦੇਖ ਕੇ ਜਲੂਸ ਦੇ ਨਾਲੋਂ ਨਾਲ ਖਿੱਚੀ ਦੇ ਤੁਰੀ ਗਏ। ਅਫਸਰਾਂ ਨੇ ਤੱਦੀ ਨਾਲ ਕਲਕੱਤੇ ਤੋਂ ਪੁਲਿਸ ਦੀ ਹੋਰ ਘੁੰਮਕ ਬੁਲਾ ਲਈ। ਥੋੜ੍ਹੇ ਹੀ ਚਿਰ ਵਿੱਚ ਗੋਰਿਆਂ ਦੇ ਤੋਪਖਾਨੇ ਦੀਆਂ 2 ਪਲਟੂਨਾਂ ਪਹੁੰਚ ਗਈਆਂ ਅਤੇ ਸੁਪਰੀਡੈਂਟ ਈਸਟਵੁੱਡ 30 ਗੋਰੇ ਪੁਲਸੀਆਂ ਦੀ ਧਾੜ ਲੈ ਕੇ ਆ ਗਿਆ। ਸ਼ਾਮ ਦੇ ਕਰੀਬ 5 ਵੱਜ ਚੁੱਕੇ ਸਨ ਜਦੋਂ ਪੁਲਿਸ ਨੇ ਬਜਬਜ ਘਾਟ ਤੋਂ ਕੋਈ 4 ਮੀਲ ਦੂਰ ਉਰੇ ਕਲਕੱਤੇ ਵੱਲ ਜਲੂਸ ਨੂੰ ਅੱਗਿਓਂ ਘੇਰਾ ਪਾ ਲਿਆ ਅਤੇ ਮੁਸਾਫਰਾਂ ਨੂੰ ਪਿਛਾਂ ਬਜਬਜ ਘਾਟ ਮੁੜ ਜਾਣ ਦਾ ਹੁਕਮ ਸੁਣਾ ਦਿੱਤਾ। ਮੁਸਾਫਰਾਂ ਨੇ ਜਦ ਆਪਣੇ ਆਪ ਨੂੰ ਪੁਲਿਸ ਦੇ ਕਸਵੇਂ ਘੇਰੇ ਵਿੱਚ ਦੇਖਿਆ ਅਤੇ ਪਿੱਛੇ ਗੋਰਾ ਫੌਜ ਆਉਂਦੀ ਦੇਖੀ ਤਾਂ ਉਹਨਾਂ ਨੇ ਅਗਲੀ ਰਣਨੀਤੀ ਬਣਾਉਣ ਲਈ ਪਿੱਛੇ ਮੁੜਨਾ ਹੀ ਬਿਹਤਰ ਸਮਝਿਆ। ਸਾਰਾ ਦਿਨ ਪੁਲਿਸ ਨਾਲ ਚੱਲਦੀ ਰਹੀ ਕਸ਼ਮਕਸ਼ ਨਾਲ ਮੁਸਾਫਿਰ ਜਿਸਮਾਨੀ ਅਤੇ ਮਾਨਸਿਕ ਤੌਰ 'ਤੇ ਥੱਕ ਚੁੱਕੇ ਸਨ। ਸਵੇਰ ਦਾ ਕੋਈ ਅੰਨ ਪਾਣੀ ਨਹੀਂ ਖਾਧਾ ਸੀ। ਭੁੱਖ ਅਤੇ ਪਿਆਸ ਨਾਲ ਬੇਹਾਲ ਹੋਏ ਮੁਸਾਫਿਰ ਬੁਝੇ ਮਨਾਂ ਨਾਲ ਵਾਪਸ ਮੁੜ ਰਹੇ ਸਨ। ਦਿਨ ਛਿਪੇ ਦੇ ਕਰੀਬ ਜਲੂਸ ਮੁੜ ਸਟੇਸ਼ਨ 'ਤੇ ਆ ਗਿਆ। ਕਈ ਮੁਸਾਫਿਰ ਦਾਲ ਲਾ ਕੇ ਰਾਹ ਵਿੱਚੋਂ ਹੀ ਖਿਸਕ ਗਏ ਸਨ। ਗੱਡੀ ਜਾ ਚੁੱਕੀ ਸੀ।
अफसर दूसरी गड्डी का इंतजाम करन दियां सलाहां करन लगे। मुसाफिर साह लैण लई स्टेशन तों बाहर श्री गुरु ग्रंथ साहिब का सुख आसन करके बैठ गए अते रीत मुताबक शब्द पढ़न लगे। 7 बजे दे करीब जद मूँह नेरा होण लगा तां गोरा पुलिस का सुपरिटेंडेंट ईस्टवर्ड सरदार गुरदित्त सिंह नूं आवाजा मारदा डांगा घुमाउंदा धुस दे के दीवान विच आ वड़िया। सारे मुसाफिर एकदम उठ खड़े होए अते गोरे अफसर नूं मुसाफरां विच घिरिया देख के पेंट्री उसकी मदद लई पिस्तौल लैके अगे वध्या। एक मुसाफिर भाई टहल सिंह राणी वहाल अमृतसर ने चीते वर्गी फुरती नाल झपट मार के ईस्टवुड दे हथों डांग खोह लई। ईस्टवुड ने पिस्तौल कढ लिया अते मुसाफरां नूं डराउण लई 2 गोलियां चला दित्तियां जिन्हां नाल 2 सिंह जख्मी हो गए। बस फिर की सी, मुसाफरां चों भी कुछ अणखी सूरमियां ने अपने लुकोए हुए पिस्तौल कढ लए अते मोड़वी गोलीबारी शुरू कर दित्ती। मुरशा सिंह चांदहेड़ी नेड़े डेरा बसी ने ईस्टवुड नूं निशाना बना के पिस्तौल का घोड़ा दबा दिता जिस नाल गोरा अफसर थाएं ढेरी हो गया। पैटरी ने अगे आउण दी कोशिश की पर एक गोली उसके पट विच जा लगी जिस नाल ओह लहू लुहान होया जमीन उत्ते डिग पिया। इस नाल पुलिस नूं भाजड़ा पै गईआं अते ओह फुरती नाल लामे हट गई। फौज पहलां ही जंगले तो पार प्लेटफार्म उत्ते रफलां ताणी खड़ी सी। पुलिस दे लामे हुंदिया ही उसने गोली चलाउणी शुरू कर दित्ती। सिख मुसाफिर गोली आउंदी देख के डरे नहीं सगों अपनियां जुझारू रवायतां अनुसार ਉਹ ਖਾਲੀ ਹੱਥੀ ਪੁਲਿਸ ਨੂੰ ਟੁੱਟ ਕੇ ਪੈ ਗਏ ਅਤੇ ਪੰਜਾਬ ਪੁਲਿਸ ਦੇ ਹੱਥਾਂ ਵਿੱਚੋਂ ਤਲਵਾਰਾਂ ਅਤੇ ਡਾਂਗਾਂ ਖੋਹ ਲਈਆਂ। ਉਹਨਾਂ ਨੇ ਕੁਝ ਚਿਰ ਪੁਲਿਸ ਦਾ ਚੰਗਾ ਮੱਕੂ ਬੰਨਿਆ ਪਰ ਦੂਰੋਂ ਮਾਰ ਕਰ ਰਹੀ ਫੌਜ ਨੇ ਮੁਸਾਫਿਰਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਇਸ ਖੂਨੀ ਭੇੜ ਵਿੱਚ ਭਾਵੇਂ 16 ਸਿੱਖ ਮੁਸਾਫਿਰ ਸ਼ਹੀਦ ਹੋਏ ਅਤੇ 2 ਦਰਜਨ ਤੋਂ ਵੱਧ ਜ਼ਖਮੀ ਹੋਏ ਪਰ ਸਿੰਘਾਂ ਨੇ ਵੀ ਪੁਲਿਸ ਦੇ 2 ਅਫਸਰ ਫੁੰਡ ਦਿੱਤੇ ਅਤੇ 11 6 ਗੋਰੇ ਅਤੇ 5 ਪੰਜਾਬੀ ਅਫਸਰ ਅਤੇ ਸਿਪਾਹੀ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤੇ। ਮੁਸਾਫਰਾਂ ਦੀ ਦੀਦਾ ਦਲੇਰੀ ਵੇਖੋ ਕੀ ਵੱਜਦੀਆਂ ਗੋਲੀਆਂ ਵਿੱਚ ਤਕਰੀਬਨ 60 ਦੇ ਕਰੀਬ ਮੁਸਾਫਰਾਂ ਨੇ ਪੁਲਿਸ ਦੇ ਫੌਜੀ ਘੇਰੇ ਵਿੱਚੋਂ ਨਿਕਲ ਕੇ ਰਾਤੋ ਰਾਤੀ ਹੁੰਗਲੀ ਵਰਗਾ ਚੌੜਾ ਅਤੇ ਡੂੰਘਾ ਦਰਿਆ ਪਾਰ ਕਰ ਲਿਆ ਅਤੇ ਉਹ ਭੁੱਖੇ ਧਿਆਏ ਪੈਦਲ ਚੱਲ ਕੇ ਹਾਵੜਾ ਮਿਦਨਾਪੁਰ ਬਰਦਵਾ ਹੁੰਗਲੀ ਅਤੇ ਬੰਕੂਰਾ ਆਦਿ ਜ਼ਿਲ੍ਹਿਆਂ ਤੱਕ ਜਾ ਪਹੁੰਚੇ। ਸਰਦਾਰ ਗੁਰਦਿੱਤ ਸਿੰਘ ਵੀ ਪੁਲਿਸ ਦੇ ਘੇਰੇ ਵਿੱਚੋਂ ਨਿਕਲਣ ਵਿੱਚ ਕਾਮਯਾਬ ਹੋ ਗਏ ਸਨ। ਅਗਲਾ ਦਿਨ ਚੜ੍ਹਦਿਆਂ ਹੀ ਪੁਲਿਸ ਨੇ ਕਲਕੱਤਾ ਅਤੇ ਇਸ ਦੇ ਨਾਲ ਲੱਗਵੇਂ ਜ਼ਿਲ੍ਹਿਆਂ ਵਿੱਚ ਤਲਾਸ਼ੀ ਮੁਹਿੰਮ ਚਲਾ ਕੇ ਕਾਫੀ ਸਾਰੇ ਮੁਸਾਫਰਾਂ ਨੂੰ ਮੁੜ ਗ੍ਰਿਫਤਾਰ ਕਰ ਲਿਆ। ਅਖੀਰ ਵਿੱਚ ਕੁੱਲ 202 ਮੁਸਾਫਰਾਂ ਨੂੰ ਇਨਗਲੈਂਸ ਇੰਟੂ ਇੰਡੀਆ ਆਰਡੀਨੈਂਸ ਦੇ ਅਧੀਨ ਜੇਲ੍ਹਾਂ ਵਿੱਚ ਡੱਕ ਦਿੱਤਾ। ਸਰਦਾਰ ਗੁਰਦਿੱਤ ਸਿੰਘ ਭਾਈ ਗੁਰਮੁਖ ਸਿੰਘ ਲਲਤੋ ਅਤੇ ਹੋਰ ਬਹੁਤ ਸਾਰੇ ਸਿੰਘ ਪੁਲਿਸ ਅਤੇ ਫੌਜ ਦੇ ਘੇਰੇ ਵਿੱਚੋਂ ਨਿਕਲ ਕੇ ਰੁਪੋਸ਼ ਹੋ ਗਏ। ਹੋਰਨਾਂ ਜਹਾਜ਼ਾਂ ਦੀ ਆਮਦ ਬਜਬਜ ਘਾਟ ਦੇ ਸਾਕੇ ਤੋਂ ਬਾਅਦ ਸਰਕਾਰ ਬਾਹਰੋਂ ਆਉਣ ਵਾਲੇ ਦੂਸਰੇ ਜਹਾਜ਼ਾਂ ਬਾਰੇ ਹੋਰ ਵੱਧ ਚੁਕੰਨੀ ਹੋ ਗਈ ਸੀ। ਆਉਣ ਵਾਲੇ ਮੁਸਾਫਰਾਂ ਦੀ ਪਛਾਣ ਅਤੇ ਪੁੱਛਗਿੱਛ ਕਰਨ ਲਈ ਪੰਜਾਬ ਤੋਂ ਪੁਲਿਸ ਅਤੇ CID ਦੇ ਅਫਸਰਾਂ ਨੂੰ ਕਲਕੱਤੇ ਦੀ ਬੰਦਰਗਾਹ ਉੱਤੇ ਉਚੇਚਾ ਤੈਨਾਤ ਕੀਤਾ ਗਿਆ ਸੀ। ਕਾਮਾਗਾਟਾ ਮਾਰੂ ਤੋਂ ਬਾਅਦ ਗਦਰੀਆਂ ਨੂੰ ਲੈ ਕੇ ਸਭ ਤੋਂ ਪਹਿਲਾ ਜਹਾਜ਼ 22 ਅਕਤੂਬਰ 1914 ਨੂੰ ਕਲਕੱਤੇ ਪੁੱਜਾ। ਇਸ ਤੋਂ ਅਗਲੇ ਦਿਨ ਨਾਮਸਾਂਗ ਨਾਂ ਦਾ ਜਹਾਜ਼ ਕਲਕੱਤੇ ਪਹੁੰਚਿਆ ਜਿਸ ਵਿੱਚ ਅਮਰੀਕਾ ਤੋਂ ਗਦਰ ਪਾਰਟੀ ਦੇ ਬਾਬਾ ਸੋਹਣ ਸਿੰਘ ਭਕਣਾ ਤੋਂ ਇਲਾਵਾ ਕਨੇਡਾ ਤੋਂ ਭਾਈ ਜਵੰਦ ਸਿੰਘ ਨੰਗਲ ਭਾਈ ਵੀਰ ਸਿੰਘ ਬਾਹੋਵਾਲ ਅਤੇ 80 ਦੇ ਲਗਭਗ ਹੋਰ ਇਨਕਲਾਬੀ ਸਨ। ਇਹਨਾਂ ਜਹਾਜ਼ਾਂ ਨੂੰ ਕਲਕੱਤੇ ਰੋਕ ਕੇ ਸਾਰੇ ਮੁਸਾਫਰਾਂ ਦੇ ਨਾਵਾਂ ਦੀ ਛਾਣਬੀਨ ਕੀਤੀ ਗਈ। ਉਹਨਾਂ ਦੇ ਪਿੰਡਾਂ ਦੇ ਨਾਂ ਅਤੇ ਉਹਨਾਂ ਦੇ ਰਾਜਸੀ ਰੁਝਾਨ ਅਤੇ ਸਰਗਰਮੀਆਂ ਬਾਰੇ ਜਾਣਕਾਰੀ ਹਾਸਲ ਕੀਤੀ ਗਈ। ਇਕੱਲੇ ਇਕੱਲੇ ਦਾ ਸਮਾਨ ਫਰੋਲਿਆ ਗਿਆ ਅਤੇ ਜਾਮਾਂ ਤਲਾਸ਼ੀਆਂ ਲਈਆਂ ਗਈਆਂ। ਬਾਬਾ ਸੋਹਣ ਸਿੰਘ ਭਕਣਾ ਅਤੇ ਉਹਨਾਂ ਦੇ ਹੋਰ 2 ਸਾਥੀਆਂ ਨੂੰ ਗ੍ਰਿਫਤਾਰ ਕਰਕੇ ਪੁੱਛ ਪੜਤਾਲ ਕਰਨ ਲਈ ਲੁਧਿਆਣੇ ਲਿਜਾਇਆ ਗਿਆ। ਕੁਝ ਹੋਰਨਾਂ ਨੂੰ ਛਾਂਟ ਕੇ ਵੱਖ ਵੱਖ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਗਿਆ। ਨਾਮਸਾਂਗ ਤੋਂ ਥੋੜ੍ਹੇ ਹੀ ਦਿਨਾਂ ਬਾਅਦ ਹਾਂਗਕਾਂਗ ਤੋਂ ਤੋਸ਼ਾ ਮਾਰੂ ਅਤੇ ਮਸ਼ੀਮਾ ਮਾਰੂ ਦੇ ਨਾਵਾਂ ਹੇਠ 2 ਜਹਾਜ਼ ਇਕੱਠੇ ਤੁਰੇ ਜਿਨ੍ਹਾਂ ਵਿੱਚ ਗਦਰ ਪਾਰਟੀ ਦੇ ਮੁੱਖ ਲੀਡਰ ਸਵਾਰ ਸਨ। ਤੋਸ਼ਾ ਮਾਰੂ ਨੇ ਕਲਕੱਤਾ ਅਤੇ ਮਸ਼ੀਮਾ ਮਾਰੂ ਨੇ ਕੋਲੰਬੋ ਜਾਣਾ ਸੀ।
तोशा मारू विच भाई केसर सिंह ठठगढ़, भाई रूढ़ सिंह चूड़चक, भाई शेर सिंह वेई पुई, भाई ईशर सिंह मरहाणा समेत बहुत सारे अहम गदरी सन। मशीमा मारू विच भाई निधान सिंह चुगा, भाई गादा सिंह कंचरपन, भाई हरनाम सिंह कोटला आदि सवार सन। ये दोनों जहाज अगड़ पिछड़ चलते हुए पिनांग जा पहुँचे। उत्थे नामसांग वांगू ही इन्हों जहाज़ा नू भी कई दिनों तक बिना वजह रोकी रखिया। इस दौरान मुसाफरां नू बजबज घाट के खूनी कांड की खबर मिल गई, जिस नाल उन्हां अंदर अंतां दा रोह अते गुस्सा भड़क पिया। बाद विच जाके वादा मुआफ गवाह बने नवाब खां, जिहड़ा उस वेले गदरियां नाल पिनांग विच ही सी। दे दसन अनुसार बजबज घाट के खूनी साके की खबर ने गदरियां नू इन्ना रोह चढ़ा दिता सी कि गुस्से की मनो अवस्था विच उन्हां दे मना अंदर पिनांग विच गदर मचा देन दा फुरना आया। उन्होंने पिनांग विच तैनात किते भारतीय फौज के सिख सिपाहियां नाल तालमेल किया अते उन्हां नू गदर विच मदद देन लई कहा। इस दे नाल ही शहर विच असले दीआं दुकानां दी निशानदेही करन अते इन्हां नू लुटन दी प्लैन बनाई गई। पुलिस दे ठाणियां विचों असला लुटन बारे भी विचारां हुईआं। मुसाफरां ने इन्हां तजवीज़ां उत्ते विचार करन लई गुरद्वारे विच इकट्ठे होण दा जतन किया, पर प्रशासन ने चौकसी वजों पहलां ही गुरद्वारे दुआले हथियारबंद गार्ड तैनात कर दिते सन, जिन्हां ने मुसाफरां नू गुरद्वारे विच दाखिल होण तों रोक दिता। अगले दिन गदरी आगूआं दा वफद पिनांग दे गवर्नर नू मिलिया अते जहाज नू बिना वजह रोकी रखण उत्ते सख्त नाराजगी दिखाई। मुसाफरां दे दबाव पाउण ते जहाजां नू तोरन दी प्रवानगी मिल गई। इत्थों चल के तोशा मारू रंगून दे घाट उत्ते रुकिया, जिथे फिर गदरी आगुआं ने गुरद्वारे विच इकट्ठे होण अते फौज दे सिख जवानां नाल राबता बनाउण दा जतन किया, पर स्थानक प्रशासन ने इस दी इजाजत ना दित्ती। 29 अक्तूबर नू तोशा मारू कलकत्ते दे घाट ते जा लग्या। इस विच गदर पार्टी दे मुखी आगुआं समेत 250 दे करीब मुसाफिर सन। इस जहाज दे होंगकोंग तो चलण वेले अधिकारियां ने मुसाफरां दी सूची दे नाल ही उन्हां दे रवैये बारे शिकायतनामा टिप्पणी कीती होई सी। इस तो बाद जदों इह जहाज रंगून पुज्जा तां उत्थों वी इस दे मुसाफरां दे खतरनाक इरादियां नू दर्शाउंदी तार कलकत्ते पहुंची सी। इस करके जहाज दे कलकत्ते पहुंचण तो पहलां ही अधिकारियां ने घाट उत्ते फौज अते पुलिस तैनात करन अते मुसाफरां नू रेल गड्डी राही सिद्धे पंजाब लै जाण दा फैसला कर लिया सी। जहाज अजे घाट तो 6 मील दूर ही सी जदों पंचपाड़ा नां दे स्थान ते एक कस्टम अधिकारी अते डाक्टर दे भेस विच पुलिस दा सब इंस्पैक्टर जहाज विच चढ़ गया। इस तरह जहाज दे घाट अते लगन तो पहला ही मुसाफरां दे समान दी तलाशी ली गई। फिर मुसाफरां नू 20-20 दीआं टोलियां विच जहाज तो उतारिया गया। उन्हां दीआं जामा तलाशियां लईआं गईआं अते सारिआं दे नावां पिंडां अते अतीत बारे भरवीं पुछगिछ कीती गई। इस आधार ते उन्हां नू मोटे तौर ते 3 वर्गां विच वंडिया गया। 79 मुसाफरां नू खतरनाक करार दिता गया अते उन्हां नू पुलिस दे पैरे हेठ पंजाब लै जाण दा निर्णा होया। 100 व्यक्तियां नू घट खतरनाक परंतु अणचाहे करार दिता गया अते इन्हां नू विशेष गड्डी राही पंजाब लिजा के छड देण दा फैसला होया। 67 मुसाफरां नू बेकसूर समझ के खुले छड दिता गया। अलग छांटे 179 मुसाफरां नू कलकत्त्यों रेल गड्डी विच चाढ़ के पंजाब पुलिस दे एक बरतानवी अते एक भारतीय अफसर समेत ढाका मिलटरी पुलिस दे 100 जवानां दे पैरे हेठ रायविंड लिजाया गया। 31 अक्तूबर नू जद इह गड्डी रायविंड जा लगी तां उत्थे पंजाब दी CID दा एक अफसर नज़रबंद करन दे वरंट लै के तैयार खड़ा सी। अडवायर दे हुक्म अधीन वरंटां दी सूची विच मौके ते ही 100 गदरियां जिन्हां दा रवैया ज़्यादातर खतरनाक जापिया दे नां शामिल कर ले गए अते उन्हां नू मुल्तान अते मिंट गुमरी दीआं जेलां विच भेजा गया। बाकियां नू आपो अपने पिंडां दी जूह विच रहण दे हुक्म दे के छड दित्ता गया। उधर मशीमा मारू 25 अक्तूबर नू कोलंबो जा लगा। उस विच सवार गदरी कोलंबो तो मद्रास हुंदे होए पंजाब जा पहुंचे। भाई निधान सिंह चुग्गा अपने जथे दे कुछ साथियों नू नाल लैके मद्रास तो श्री हजूर साहिब चले गए अते उत्थे कुछ दिन
दर्शन दीदार करन तो बाद पंजाब पहुंचे। इस उपरंत एक एक करके जहाज कलकत्ते आउंदे रहे अते उन्हां दे मुसाफरां नाल इही वर्ताव हुंदा रहा। कुछ नूं जेली डक दिता गया, कुछ पिंड अंदर जूबंद किए गए अते जिन्हां दे खिलाफ कोई सबूत नहीं सी उन्हां नूं छड्ड दिता गया। लार्ड हार्डिंग अपनी किताब माई इंडियन ईयरस विच लिखदा है, अडवायर दे दस्खत उत्ते मैं 300 तो वध सिख इनकलाबियों नूं बंगाल दे 1818 वाले तीजे रेगुलेशन हेठ गिरफ्तार करके जेलां विच बंद करन अते इस तों किते वध नूं पुलिस दी निगरानी हेठ रखण दे इख्तियार दित्ते। अंग्रेजी सामराज वल्लों इस नूं सिखां दी लहर समझ के कई हिंदू मुसलमान अते मोने गदरी छड्ड दित्ते जांदे रहे अते बाला केसां वालियां नूं ही डक्किया जांदा रहा। इस तरह श्री परमानंद झांसी, पंडित जगत राम अते भाई पृथी सिंह लालड़ू कलकत्त्यों लुधियाणे नूं गड्डी उत्तों राह विच ही उतर गए अते गार्द ने गैर सिख समझ के इस गल नूं ना गौलिया। पंडित काशी राम मलौड़ी अते पंडित राम रखा 12 नवंबर नूं लामा जहाज विचों कलकत्ते उतरे अते बिना किसी रोक टोक तो पंजाब जाण विच सफल हो गए। इस तरह विष्णु गणेश पिंगले भी सलामस जहाज राही 20 नवंबर नूं कलकत्ते जा उतरिया सी। भाई गज्जन सिंह भकणा, भाई प्रेम सिंह अते भाई जगत सिंह सुरसंगी भी पुलिस नूं चकमा देण विच सफल हो गए सन। बाबा विसाखा सिंह कटाणू मारू राही 7 जनवरी नूं कोलंबो उतरे अते भाई करतार सिंह सराबा वांगू धनुषकौड़ी तों रेलगड्डी लै के अमृतसर पहुँच गए। इस तरह भावें कि गदर पार्टी दे बहुत सारे मुख आगू अते वर्कर जहाजां तों उतरदियां ही पुलिस दी कड़िकी विच आ गए सन, पर 1000 दे करीब गदरी फिर भी पुलिस दीयां निगाहां तों बच के पंजाब पहुँचण विच सफल हो गए सन। अंग्रेज़ सरकार ने व्यक्तियां नालों भी वध हथियारां दी आमद रोकण लई पूरी वाह ला दित्ती सी। हांगकांग तों ही सारे जहाजां दीयां भरवीआं तलाशियां शुरू हो जांदियां सन। रस्ते विच सिंगापुर, पिनाग अते रंगून विच वी जरा शक पैण ते समान फरोलिया जांदा सी अते जेकर कोई हथियार जां गोली सिक्का हथ लगदा उस नूं झट जब्त कर लिया जांदा सी। कलकत्ते दे घाट उत्ते तां समान दा तीला तीला फरोलिया जांदा, पर इस सारे कुछ दे बावजूद कुछ जुगती गदरी फिर भी थोड़े बहुत हथियार लुको के लियाउण विच कामयाब हो गए सन। भाई निधान सिंह चुग्गा ने बाल्टियां दे थल्लियां विच पिस्तौल लुको के लियाउण दा जतन किया, पर तलाशियां दौरान पुलिस नूं उस दी इस चलाकी दा पता लग गया अते मोटे थल्लियां वालियां 20 दे करीब बाल्टियां जब्त कर लईआं गईआं। एक गदरी अपने वड्डे आकार दे बूट विच पिस्तौल लुको के लियाउण विच सफल हो गया सी। जंडियाला पिंड दा गुरदित्त सारिआं नालों वध ढंगी निकलिआ। उसने मेज दीआं लत्तां अंदर रों खोखलियां करके उन्हां विच 5 पिस्तौल फिट कर लए सन अते इस दे नाल ही लक्कड़ दे संदूखां दे चारे पासिआं ते वरमे नाल मोरियां करके उन्हां विच 100 कारतूस लुको लए सन। कोलंबो दे घाट ते कस्टम अधिकारियां नूं उसदी इस चलाकी दा कोई पता ना लग्गिआ। उसने धनुषकौड़ी तों रेलगड्डी दे सधारण दर्जे विच सफ़र करन दी थां 2nd क्लास विच सफ़र करन दी तरकीब अजमाई अते सारा समान लै के सुखी सांदी घर पहुँच गया सी। समान घरे टिका के उह अगले दिन लुधियाणे अपने आप ही पुछ गिछ लई जा हाजिर होया सी। इन्हां गल्लां तों गदरी संग्रामियां दी लगन, दृढ़ता, जोश, वीरता अते प्रतिभा दे प्रतख प्रमाण मिलदे हन। अज असीं तूफानां दा शाह सवार शहीद करतार सिंह सराबा किताब दे 192 पन्ने पढ़ चुके हाँ। बाकी दी किताब असीं अगले भाग विच पढ़ांगे। वाहिगुरू जी का खालसा, वाहिगुरू जी की फतेह।